अकाल चैनल देख रही हैं समूह संगतां नूं वाहिगुरु जी का खालसा वाहिगुरु जी की फतेह। जी आप जी की सेवा विच हाजिर हाँ जी। निर्मलजीत सिंह स्पैशल प्रोग्राम लैके पंजाब 2017। सिर्फ पंजाब ही नहीं हिंदुस्तान ही नहीं बल्कि दुनिया भर में वसदे हुए पंजाबियों ते सिखां दी नज़र आउंदे साल विच पंजाब दी इलैक्शन ते है, क्योंकि पंजाब दे लोक बड़े लंबे समय तो चेंज चाहुंदे ने और यह चेंज होंदी भी रही है। पिछले कुछ समय तो यह चेंज रुकी हुई है। किधर नूं पासा इहदा जांदा है, किधर नूं यह सारा मोड़ जांदा है, आने वाले दिन ही दसणगे। पर अज मैं आप जी दे कोल इह स्पैशल प्रोग्राम लैके हाजिर होया एक खास शख्सियत दे नाल जिहड़े पंजाब तो आए ने ते पंजाब दी राजनीति नाल जुड़े हुए ने। मेरे नाल अज गलबात करनगे प्रोफेसर साधु सिंह जी, जो पंजाब दे विच आप पार्टी तो मैंबर ऑफ पार्लीमेंट ने, जिन्हां ने एक बड़े वड्डे फर्क नाल अकाली श्रोमणी अकाली दल नूं हराया 1,72,512 वोटां दे नाल। और आउंदे समय च आप पार्टी दी की प्लैनिंग है, क्योंकि पंजाब दे लगभग सारे मीडिया दे विच आप पार्टी कांग्रेस ते अकाली दल दे नाल पैरलर हो के चल रही है। देखदे आउंदे समय च की है, मेरे नाल प्रोफेसर बैठे हुए ने, उहनां नाल गलबात करांगे, उन्हां दे विचार लवांगे, क्योंकि पंजाब जिन्हां हालातों ते खड़ा आ हर एक पंजाब नाल प्यार करन वाला इस वेले चिंतित आ उत्थों दे हालातों बारे, इकोनॉमिकली सोशली स्पिरिचुअली जे गल करिए, धार्मिक तौर पर भी जे वो गल करिए कि उत्थों दे हालातों के बारे च, तां कोई भी पक्ष सानूं सैटिस्फैक्टरी नहीं दिखता है। सो गलबात शुरू करते हैं जी। जी आया नो जी, अकाल चलन ते वाहिगुरु जी का खालसा वाहिगुरु जी की फतेह। जी की हाल चाल है प्रोफेसर साहब? बहुत अच्छा जी। निर्मलजीत सिंह जी किवें लग रहा तुहानू? मैनू इंज महसूस हो रहा है कि मैं अकाल चैनल दे माध्यम राही अपने स्रोतियां दे रूबरू हो रहा, तो मैनू बहुत ही माण है। मैं बड़ा आभारी हाँ अकाल चैनल का, तुसीं मैनू मेरे स्रोतियां दे सामने लैके आए, मैं बहुत बहुत धन्यवादी हाँ जी। प्रोफेसर साहब अपने पिछोकड़ बारे थोड़ा जिहा दसोगे, किहड़े पिंड तो किवें तुसीं अपने जीवन का सफर शुरू किया? मैं जी फरीदकोट जिले के एक पिंड माणूके गिल विखे पैदा होया, एक किरती घराने विच पैदा होया। मेरे माँ बाप ने मैनू मुढ़ली विद्या प्राइमरी विद्या पिंड विच ही दवाई, उस तो बाद एक नेड़े दा स्कूल जिहड़ा कई पिंडां दे विचकार स्थापित होया सी, उत्थे मैं 10वीं तक दी विद्या प्राप्त कीती। उस तो बाद मैं बाहर निकलिया, मैं पंजाब यूनिवर्सिटी चंडीगढ़ विखे इवनिंग कॉलेज बीए कीती, एमए कीती, ते उस तो बाद मैं अंग्रेजी भाषा दा लैक्चरार बन के फरीदकोट गवर्नमेंट बरजिंदरा कॉलेज विखे आया, ते उत्थे मैं पेंडू विद्यार्थियों नूं अंग्रेजी भाषा पढ़ाई, चाहे मेरी मात भाषा पंजाबी सी, पंजाबी नाल मैनूं बहुत प्यार सी, ते पर मैं नाल नाल उन्हां नूं अंग्रेजी भाषा विच वी निपुण कीता, ते पंजाबी भाषा ते पंजाबी मोरल्स, पंजाबी भाषा दे जिहड़े चंगे उपदेश जिहड़े मैनूं गुरु ग्रंथ साहब विचों मिले, जिहड़े मैनूं गुरबाणी विचों मिले, उन्हां नूं भी अपने विद्यार्थियों दे मैं तक पहुँचाउंदा रहा, ते इस तरह मेरा जिहड़ा इह कैरियर सी इह विद्यार्थियों विच गुजरिया, ते विद्यार्थियों तों मैं बहुत कुछ सिख्या ते विद्यार्थियों नूं सिखाया। फराज साहब इंग्लिश साडे पंजाबियों वास्ते हौआ आ, तां तुसीं ओह जिहड़ी बोली पढ़ाई, क्योंकि इत्थे भी अजे जिहड़े असीं उत्थों नवें नवें आउंदे आ बहुतियां वास्ते जिहड़ी इंग्लिश है ओह एक डरावना सुपना आ, तां तुसीं ओह लैंग्वेज चुनी उहनां दिनां दे विच तुसीं मास्टर कीती, तां इह तुहाडे वास्ते अपने आप विच कमाण दी गल सी। कि पंजाब दे जे एजुकेशन दी मैं गल करां, तुसीं पढ़ा रहे हो, पढ़ाया भी है, कित्थे कमी है पंजाब दी एजुकेशन सिस्टम दे विच के पंजाब दे विचों स्कॉलर जां हायर लैवल ते जिन्ने परसेंट निकलने चाहिए उन्ने स्टूडेंट नहीं निकलते जी? देखो जी, पंजाब एक ऐसा खिता है ज्योग्राफिकली जिसनों देखिए
कि ਉਹ ਉਹਦੀ ਸਥਿਤੀ ਇਹ ਹੈ ਕਿ ਪੰਜਾਬ ਨੂੰ ਸ਼ਾਂਤੀ ਨਹੀਂ ਮਿਲਦੀ। ਮੁੱਢ ਕਦੀਮ ਤੋਂ ਸਿਕੰਦਰ ਆਏ, ਅਬਦਾਲੀ ਆਏ, ਜ਼ਾਲਮ ਆਏ, ਜਾਬਰ ਆਏ, ਪੰਜਾਬ ਦੇ ਲੋਕਾਂ ਨੂੰ ਉਹਨਾਂ ਦਾ ਸਾਹਮਣਾ ਕਰਨਾ ਪਿਆ। ਇਸ ਲਈ ਪੰਜਾਬ ਦੇ ਲੋਕਾਂ ਵਾਸਤੇ ਇੱਕ ਸ਼ਾਂਤਮਈ ਜੋ ਪ੍ਰੋਸੈਸ ਹੈ, ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਸ਼ਾਂਤਮਈ ਦੌਰ ਹੈ, ਉਹ ਬਹੁਤ ਘੱਟ ਮਿਲਿਆ। ਅਤੇ ਇਸ ਦੌਰ ਦੇ ਦੌਰਾਨ ਫਿਰ ਜਿਹੜੇ ਇਸ ਤਰ੍ਹਾਂ ਦੇ ਅਸੀਂ ਇੰਸਟੀਟਿਊਸ਼ਨ ਕਹਿ ਸਕਦੇ ਹਾਂ, ਇਸ ਤਰ੍ਹਾਂ ਦੀਆਂ ਸੰਸਥਾਵਾਂ ਕਹਿ ਸਕਦੇ ਹਾਂ, ਉਹ ਪੰਜਾਬ ਵਿੱਚ ਪੂਰੀ ਤਰ੍ਹਾਂ ਸਥਾਪਿਤ ਨਹੀਂ ਹੋ ਸਕੀਆਂ, ਜਿਸ ਨਾਲ ਪੰਜਾਬ ਦੇ ਲੋਕਾਂ ਨੂੰ ਸਿੱਖਿਆ ਗ੍ਰਹਿਣ ਕਰਨ ਦਾ ਪੂਰਾ ਮੌਕਾ ਮਿਲ ਸਕਦਾ ਹੋਵੇ। ਪਰ ਪੰਜਾਬ ਦੇ ਲੋਕ ਇੰਨੇ ਜੁਝਾਰੂ ਨੇ, ਇੰਨੇ ਦਲੇਰ ਨੇ ਕਿ ਅਜਿਹੀਆਂ ਵਿਰੋਧੀ ਪ੍ਰਸਥਿਤੀਆਂ ਦੇ ਹੁੰਦਿਆਂ ਹੋਇਆਂ ਵੀ ਉਹ ਆਪਣਾ ਜੀਵਨ ਜਿਹੜਾ ਹੈ ਸਮੇਂ ਦਾ ਹਾਣੀ ਬਣਾ ਕੇ ਰੱਖਿਆ ਉਹਨਾਂ ਨੇ। ਉਹ ਸਿੱਖਦੇ ਰਹੇ ਨੇ, ਸਿਖਾਉਂਦੇ ਰਹੇ ਨੇ, ਅਤੇ ਮੇਰਾ ਖਿਆਲ ਹੈ ਵੀ ਪੰਜਾਬ ਦੇ ਸਾਡੇ ਲੋਕ ਨੇ ਜਿਹੜੇ ਉਹ ਪੰਜਾਬ 'ਚੋਂ ਨਿਕਲ ਕੇ ਦੁਨੀਆ ਦੇ ਤਕਰੀਬਨ ਹਰ ਦੇਸ਼ ਵਿੱਚ ਗਏ ਨੇ, ਜਿੱਥੇ ਉਸ ਦੇਸ਼ ਦੇ ਵਿਕਾਸ ਵਿੱਚ ਉਹਨਾਂ ਨੇ ਪੂਰਾ ਹਿੱਸਾ ਪਾਇਆ। ਅਤੇ ਮੈਨੂੰ ਅਤੇ ਮੇਰਾ ਖਿਆਲ ਮੇਰੇ ਲੋਕਾਂ ਨੂੰ ਇਸ ਗੱਲ ਦਾ ਮਾਣ ਵੀ ਹੈ। ਇਸ ਦੇਸ਼ ਵਿੱਚ UK ਦੇ ਵਿੱਚ ਵੀ ਬਹੁਤ ਸਾਰੇ ਪੰਜਾਬੀ ਬੈਠੇ ਨੇ ਜਿਹੜੇ ਸਾਡੇ ਸਿੱਖ ਗੁਰੂਆਂ ਦੇ ਉਪਦੇਸ਼, ਸਿੱਖ ਸੱਭਿਆਚਾਰ ਬਾਰੇ, ਸਿੱਖ ਕਲਚਰ ਬਾਰੇ ਅਤੇ ਪੰਜਾਬੀ ਭਾਸ਼ਾ ਬਾਰੇ ਬਹੁਤ ਕੁਝ ਸਿਖਾ ਰਹੇ ਨੇ, ਦੱਸ ਰਹੇ ਨੇ। ਇਸ ਲਈ ਮੈਂ ਇਹ ਮੰਨਣ ਨੂੰ ਤਿਆਰ ਨਹੀਂ ਕਿ ਪੰਜਾਬੀ ਲੋਕ ਪਿੱਛੇ ਨੇ, ਪੰਜਾਬੀ ਲੋਕ ਬਹੁਤ ਅੱਗੇ ਨੇ ਜੀ। ਪ੍ਰੋਫੈਸਰ ਸਾਹਿਬ, ਰਾਜਨੀਤੀ ਵੱਲ ਕਿਵੇਂ ਤੁਹਾਡਾ ਰੁਝਾਨ ਬਣਿਆ? ਮੈਂ ਰਾਜਨੀਤੀਵਾਨ ਨਹੀਂ ਸੀ, ਮੈਂ ਇੱਕ ਅਧਿਆਪਕ ਸੀ, ਮੈਂ ਇੱਕ ਲੇਖਕ ਸੀ, ਅਤੇ ਮੈਂ ਸੋਸ਼ੀਓਲੋਜੀ ਪੜ੍ਹੀ, ਮੈਂ ਇਤਿਹਾਸ ਵੀ ਪੜ੍ਹਿਆ। ਅਤੇ ਉਹਦੇ ਵਿੱਚੋਂ ਮੈਨੂੰ ਇੰਝ ਲੱਗਿਆ ਵੀ ਇਤਿਹਾਸਕ ਦੌਰ ਵੀ ਐਸੇ ਆਉਂਦੇ ਨੇ। ਸਾਡੇ ਸਿੱਖ ਸੱਭਿਆਚਾਰ ਨੇ, ਸਿੱਖ ਗੁਰੂਆਂ ਦੀ ਬਾਣੀ ਨੇ ਸਾਨੂੰ ਹਰ ਔਖੀ ਘੜੀ ਵਿੱਚ ਤਕੜੇ ਰਹਿਣ ਵਾਸਤੇ, ਮਜ਼ਬੂਤ ਰਹਿਣ ਵਾਸਤੇ ਸਾਨੂੰ ਉਪਦੇਸ਼ ਦਿੱਤੇ, ਸਿਖਾਇਆ। ਅਤੇ ਮੈਨੂੰ ਇੰਝ ਲੱਗਿਆ ਵੀ ਗੁਰੂਆਂ ਨੇ ਇਹ ਜੋ ਵਿਰਾਸਤ ਸਾਨੂੰ ਦਿੱਤੀ ਹੈ, ਇਹ ਵਿਰਾਸਤ ਜਿਹੜੀ ਹੈ ਪ੍ਰੈਕਟੀਕਲੀ ਰੂਪ ਵਿੱਚ ਸਾਹਮਣੇ ਆਉਣੀ ਚਾਹੀਦੀ ਹੈ। ਅਤੇ ਇੱਕ ਪਾਰਟੀ ਪੰਜਾਬ ਵਿੱਚ ਹੀ ਨਹੀਂ, ਸਾਰੇ ਭਾਰਤ ਵਿੱਚ ਅਜਿਹੀ ਉੱਠੀ ਜਿਸ ਨੇ ਦੇਖਿਆ ਕਿ ਸਾਰੇ ਭਾਰਤ ਦਾ, ਪੰਜਾਬ ਦਾ ਮਾਹੌਲ, ਇੱਥੋਂ ਦੀ ਵਿਵਸਥਾ ਇੰਨੀ ਖਰਾਬ ਹੋ ਚੁੱਕੀ ਹੈ ਕਿ ਇਸ ਨੂੰ ਬਦਲਣ ਦੀ ਲੋੜ ਹੈ। ਅਤੇ ਇਸ ਪਾਰਟੀ ਨੇ ਕੁਛ ਵਧੀਆ ਨਿਯਮ, ਵਧੀਆ ਅਸੂਲ, ਵਧੀਆ ਅਸੀਂ ਕਹਿ ਸਕਦੇ ਹਾਂ ਆਈਡੀਆਲੋਜੀ, ਵਿਚਾਰਧਾਰਾ, ਰਣਨੀਤੀ ਸਾਡੇ ਸਾਹਮਣੇ ਲਿਆਂਦੀ। ਅਤੇ ਇਸ ਪਾਰਟੀ ਦਾ ਸੁਪਰੀਮੋ ਅਰਵਿੰਦ ਕੇਜਰੀਵਾਲ ਸੀ, ਜਿਸ ਨੇ ਪੰਜਾਬੀ ਲੋਕਾਂ ਦੀ ਸਾਈਕੀ ਨੂੰ, ਮਾਨਸਿਕਤਾ ਨੂੰ ਵੀ ਸਮਝਿਆ ਅਤੇ ਪੰਜਾਬੀ ਲੋਕਾਂ ਨੂੰ ਮੌਕਾ ਦਿੱਤਾ ਕਿ ਤੁਸੀਂ ਅੱਗੇ ਆ ਕੇ ਲੀਡ ਕਰੋ ਸਾਰੇ ਹਿੰਦੁਸਤਾਨ ਨੂੰ, ਅਤੇ ਇਹ ਜੋ ਵਿਵਸਥਾ ਹੈ ਇਸ ਨੂੰ ਬਦਲੋ। ਅਤੇ ਮੈਂ ਵੀ ਦੇਖਿਆ ਵੀ ਜੇ ਅਜਿਹਾ ਵਿਅਕਤੀ ਜਿਹੜਾ ਸਾਡੇ ਗੁਰੂਆਂ ਦੀ ਦਿੱਤੀ ਹੋਈ ਸਿੱਖਿਆ ਦੇ ਉੱਤੇ ਅਮਲ ਕਰਕੇ ਸਾਨੂੰ ਅੱਗੇ ਲਿਜਾਂਦਾ, ਤਾਂ ਮੈਨੂੰ ਵੀ ਸ਼ਾਮਿਲ ਹੋਣਾ ਚਾਹੀਦਾ। ਸੋ ਇਸ ਕਰਕੇ ਮੈਂ ਇਸ ਪਾਰਟੀ ਦੇ ਅਸੂਲਾਂ ਨੂੰ ਪ੍ਰੈਕਟੀਕਲੀ ਰੂਪ ਵਿੱਚ ਟਰਾਂਸਲੇਟ ਕਰਨ ਵਾਸਤੇ ਮੈਂ ਅੱਗੇ ਆਇਆ ਅਤੇ ਪਾਰਟੀ ਜੁਆਇਨ ਕੀਤੀ। ਕਿ ਪ੍ਰੋਫੈਸਰ, ਤੁਹਾਨੂੰ ਹੋਰ ਪਾਰਟੀ ਨੇ ਵੀ ਪਹੁੰਚ ਕੀਤੀ ਇਸ ਤੋਂ ਪਹਿਲਾਂ ਕਿ ਸਾਡੀ ਪਾਰਟੀ ਜੁਆਇਨ ਕਰ ਲਓ? ਜਦੋਂ ਤੁਸੀਂ ਲਾਸਟ ਇਲੈਕਸ਼ਨ, ਫਸਟ ਟਾਈਮ ਇਹ ਇਲੈਕਸ਼ਨ ਲੜੀ, ਜਾਂ ਉਸ ਤੋਂ ਪਹਿਲਾਂ ਵੀ ਪੋਲੀਟਿਕਸ ਤੁਸੀਂ ਸਰਗਰਮ ਸੀ? ਨਹੀਂ ਜੀ, ਮੈਂ ਕਦੇ ਵੀ ਪੋਲੀਟਿਕਸ ਵਿੱਚ ਸਰਗਰਮ ਨਹੀਂ ਹੋਇਆ। ਮੈਂ ਸਾਡੀਆਂ ਸੱਭਿਆਚਾਰਕ ਅਤੇ ਦੂਸਰੀਆਂ ਜਥੇਬੰਦੀਆਂ ਉਹਨਾਂ ਵਿੱਚ ਮੈਂ ਜ਼ਰੂਰ ਕੰਮ ਕਰਦਾ ਰਿਹਾ। ਤੁਹਾਡੇ ਦੋ ਕਾਵਿਕ ਸੰਗ੍ਰਹਿ ਵੀ ਹੈਗੇ ਨੇ? ਹਾਂਜੀ, ਮੈਂ ਕਿਉਂਕਿ ਮੈਂ ਸ਼ਾਇਰ ਵੀ ਸੀ ਅਤੇ ਸ਼ਾਇਰ ਹੁਣ ਵੀ ਹਾਂ। ਮੈਂ ਦੋ ਕਿਤਾਬਾਂ ਜਿਹੜੀਆਂ ਸ਼ਾਇਰੀ ਦੀਆਂ, ਇੱਕ ਦਾ ਨਾਂ ਹੈ ਪਿਆਸੀ ਮਹਿਕ ਅਤੇ ਦੂਸਰੀ ਕਿਤਾਬ ਹੈ ਗਜ਼ਲਾਂ ਦੀ,
ਉਹਦਾ ਨਾਂ ਹੈ ਸਲੀਬ ਤੇ ਸਰਗਮ ਜੀ। ਮੈਂ ਇਹ ਦੋ ਕਿਤਾਬਾਂ ਲਿਖੀਆਂ, ਮੈਂ ਲੇਖ ਲਿਖਦਾ ਰਿਹਾ। ਵਧੀਆ ਸ਼ਖਸੀਅਤਾਂ ਜਿਹੜੀਆਂ ਸਮਾਜ ਦੇ ਵਿਕਾਸ ਵਿੱਚ ਹਿੱਸਾ ਪਾਉਂਦੀਆਂ ਨੇ ਉਹਨਾਂ ਨੂੰ ਪ੍ਰਮੋਟ ਕਰਨ ਵਾਸਤੇ ਮੈਂ ਲੇਖ ਲਿਖਦਾ ਰਿਹਾ। ਮੈਂ ਜਿਹੜੇ ਦੂਸਰੇ ਪੰਜਾਬੀ ਦੇ ਮੈਗਜ਼ੀਨ ਹੈ ਉਹਨਾਂ ਨੂੰ ਵੀ ਸਬਸਕ੍ਰਾਈਬ ਕਰਦਾ ਰਿਹਾ। ਤਾਂ ਇਸ ਲਈ ਮੈਨੂੰ ਜਿਹੜਾ ਨਾ ਇਸ ਲੇਖਣੀ ਦੇ ਵਿੱਚੋਂ ਬਹੁਤ ਮਨੋਬਲ ਮਿਲਦਾ ਸੀ ਅਤੇ ਮੈਂ ਇਹਦੇ ਜ਼ਰੀਏ ਹੀ ਇਸ ਪਾਸੇ ਆਇਆ ਅਤੇ ਮੇਰਾ ਮਨ, ਮੇਰੀ ਮਾਨਸਿਕਤਾ ਇਸ ਲੇਖਣੀ ਨੇ, ਮੇਰੀਆਂ ਲਿਖਤਾਂ ਨੇ ਅਤੇ ਮੇਰੇ ਅੰਦਰਲੇ ਜਿਹੜੇ ਇੱਕ ਸੁਪਨੇ ਸੀ ਚੰਗਾ ਸਮਾਜ ਸਿਰਜਣ ਦੇ ਉਹਨੇ ਬਣਾਏ। ਇਸ ਕਰਕੇ ਮੈਂ ਇਸ ਪਾਰਟੀ ਵੱਲ ਆਇਆ। ਉਹਨਾਂ ਨੇ ਡਾਕਟਰ ਸਾਹਿਬ, ਪ੍ਰੋਫੈਸਰ ਸਾਹਿਬ ਤੁਹਾਨੂੰ ਲੱਭਿਆ ਕਿ ਤੁਸੀਂ ਉਹਨਾਂ ਤੱਕ ਪਹੁੰਚ ਕੀਤੀ ਜੀ? ਨਹੀਂ ਜੀ, ਮੈਂ ਪਹੁੰਚ ਨਹੀਂ ਕੀਤੀ, ਸੱਚੀ ਗੱਲ ਹੈ। ਮੈਂ ਪਰ ਉਸ ਪਾਰਟੀ ਦੇ ਜਿਹੜੇ ਪ੍ਰਤੀਨਿਧੀ ਸੀ, ਰਿਪ੍ਰਜੈਂਟੇਟਿਵ ਸੀ, ਉਹ ਜ਼ਰੂਰ ਮੈਨੂੰ ਆ ਕੇ ਮਿਲਦੇ ਰਹੇ ਔਰ ਉਹਨਾਂ ਨੇ ਕਿਹਾ ਕਿ ਵੀ ਤੁਸੀਂ ਸਾਡੀ ਪਾਰਟੀ ਵੱਲੋਂ ਲੜੋ। ਪਰ ਮੈਂ ਉਹਨਾਂ ਨੂੰ ਦੱਸਿਆ ਸੀ ਵੀ ਮੈਂ ਇਲੈਕਸ਼ਨ ਲੜਨ ਵਾਲਾ ਬੰਦਾ ਨਹੀਂ, ਮੇਰੇ 'ਚ ਸਮਰੱਥਾ ਨਹੀਂ, ਮੈਂ ਇੰਨਾ ਆਰਥਿਕ ਤੌਰ 'ਤੇ ਤਕੜਾ ਨਹੀਂ, ਮੈਂ ਇੱਕ ਅਧਿਆਪਕ ਰਿਹਾ ਕਿ ਮੈਂ ਇੱਕ ਇਲੈਕਸ਼ਨ ਲੜ ਸਕਾਂ। ਪਰ ਉਸ ਪਾਰਟੀ ਨੇ ਜਾਂ ਉਸ ਪਾਰਟੀ ਦੇ ਸੁਪਰੀਮੋ ਨੇ, ਉਸ ਪਾਰਟੀ ਨੂੰ ਚਲਾਉਣ ਵਾਲੇ ਜਿਹੜੇ ਲੋਕ ਸਨ ਜਾਂ ਉਹਨਾਂ ਦੇ ਨੇਤਾ ਸਨ, ਉਹਨਾਂ ਨੇ ਮੈਨੂੰ ਬਲੋਜਰੀ ਟਿਕਟ ਦਿੱਤੀ ਅਤੇ ਲੋਕਾਂ ਨੇ ਮੈਨੂੰ ਨਹੀਂ ਪਤਾ ਲੱਗਣ ਦਿੱਤਾ ਕਿਸ ਤਰ੍ਹਾਂ ਜਿਤਾਇਆ। ਅਤੇ ਮੈਂ ਉਹਨਾਂ ਲੋਕਾਂ ਦਾ ਬਹੁਤ ਆਭਾਰੀ ਹਾਂ ਕਿ ਇੱਕ ਜਿਹੜਾ ਰਾਜਨੀਤਿਕ ਬੰਦਾ ਨਹੀਂ ਸੀ, ਪੋਲੀਟੀਸ਼ੀਅਨ ਨਹੀਂ ਸੀ, ਉਸ ਨੂੰ ਲਿਆ ਕੇ ਪੋਲੀਟਿਕਸ ਦੇ ਫੀਲਡ ਵਿੱਚ ਖੜਾ ਕਰ ਦਿੱਤਾ। ਅਤੇ ਮੈਂ ਇਸ ਲਈ ਉਹਨਾਂ ਸਾਰੇ ਲੋਕਾਂ ਦਾ ਬਹੁਤ ਆਭਾਰੀ ਹਾਂ। ਉਹ ਲੋਕ ਵਾਕਈ ਕ੍ਰਾਂਤੀਕਾਰੀ ਨੇ। ਪ੍ਰੋਫੈਸਰ ਸਾਹਿਬ, ਇੱਥੇ ਕਿਉਂਕਿ ਕਈ ਵਾਰੀ ਮੂਵੀਜ਼ ਦੇਖੀਦਾ ਕੋਈ ਪ੍ਰੋਫੈਸਰ ਖਲੋ ਜਾਏ ਜਾਂ ਟੀਚਰ ਖਲੋ ਜਾਏ ਅਤੇ ਉਹਦੇ ਸਟੂਡੈਂਟਸ ਉਹਨੂੰ ਬੜਾ ਸਾਥ ਦਿੰਦੇ ਨੇ, ਕਿ ਤੁਹਾਡੇ ਨਾਲ ਵੀ ਐਸਾ ਹੋਇਆ? ਤੁਹਾਡੇ ਕੋਲ ਪੜ੍ਹੇ ਹੋਏ ਸਟੂਡੈਂਟ ਜਾਂ ਤੁਹਾਡੇ ਕੋਲ ਪੜ੍ਹਦੇ ਸਟੂਡੈਂਟਸ ਨੇ ਤੁਹਾਨੂੰ ਇਸ ਰਾਜਨੀਤੀ ਵਿੱਚ ਸਫਲਤਾ ਦਿਵਾਉਣ ਲਈ ਯੋਗਦਾਨ ਪਾਇਆ? ਬਿਲਕੁਲ ਜੀ, ਮੈਂ ਇਹ ਮਹਿਸੂਸ ਕਰਦਾ ਕਿ ਮੈਂ ਤਾਂ ਇਸ ਖੇਤਰ ਦਾ ਵਿਅਕਤੀ ਨਹੀਂ ਸੀ, ਪਰ ਮੇਰੇ ਵਿਦਿਆਰਥੀ ਜਿਹੜੇ ਮੇਥੋਂ ਪੜ੍ਹਦੇ ਰਹੇ ਸੀ ਔਰ ਜਿਨ੍ਹਾਂ ਨੇ ਮੇਰੇ ਸਾਥ, ਮੈਂ ਹੋਸਟਲ ਵਾਰਡਨ ਵੀ ਰਿਹਾ, ਮੈਂ NSS ਦੇ ਵਿੱਚ ਵੀ ਰਿਹਾ ਹਾਂ ਪ੍ਰੋਗਰਾਮ ਆਫਿਸਰ, ਵਿਦਿਆਰਥੀਆਂ ਨਾਲ ਮੈਂ ਰਾਤ ਦਿਨੇ ਇਕੱਠਾ ਰਹਿੰਦਾ ਰਿਹਾ, ਉਹਨਾਂ ਨੂੰ ਸਮਾਜ ਸੇਵਾ ਕਰਨ ਵਾਸਤੇ ਪ੍ਰੇਰਿਤ ਕਰਦਾ ਰਿਹਾ। ਉਹਨਾਂ ਲੋਕਾਂ ਨੇ, ਚਾਹੇ ਉਹ ਭਾਰਤ ਵਿੱਚ ਸਨ, ਚਾਹੇ ਉਹ UK ਵਿੱਚ ਸਨ, ਚਾਹੇ ਉਹ ਅਮੈਰੀਕਾ ਵਿੱਚ ਸਨ, ਕੈਨੇਡਾ ਵਿੱਚ ਸਨ, ਉਹਨਾਂ ਨੇ ਮੇਰੀ ਇਲੈਕਸ਼ਨ ਵਿੱਚ ਬਾਹਰ ਰਹਿੰਦਿਆਂ ਹੋਇਆਂ ਵੀ ਅਤੇ ਉੱਥੇ ਜਾ ਕੇ ਵੀ ਪੂਰਾ ਯੋਗਦਾਨ ਪਾਇਆ ਹੈ। ਔਰ ਮੈਨੂੰ ਇੰਝ ਲੱਗਦਾ, ਉਹ ਸਮਝਦੇ ਸੀ ਵੀ ਜੇ ਇੱਕ ਪ੍ਰੋਫੈਸਰ ਜਾਂ ਇੱਕ ਅਧਿਆਪਕ ਜਿਹੜਾ ਸਾਡੇ ਨਾਲ ਇਸ ਤਰ੍ਹਾਂ ਤਨ ਮਨ ਧਨ ਆਪਦਾ ਸਾਂਝਾ ਕਰਦਾ ਸੀ, ਜੇ ਉਹ ਇਸ ਖੇਤਰ ਵਿੱਚ ਆਵੇ ਤਾਂ ਸ਼ਾਇਦ ਉਹ ਅੱਛਾ ਕੋਈ ਭੁਗਤਾਨ ਕਰ ਸਕੇਗਾ। ਅਤੇ ਮੈਂ ਉਹਨਾਂ ਵਿਦਿਆਰਥੀਆਂ ਦਾ, ਉਹਨਾਂ ਲੋਕਾਂ ਦਾ, ਸਾਰਿਆਂ ਦਾ ਬਹੁਤ ਰਿਣੀ ਹਾਂ। ਪ੍ਰੋਫੈਸਰ, ਇਲੈਕਸ਼ਨ ਦੇ ਵਿੱਚ ਜਿਹੜੀਆਂ ਮੁਸ਼ਕਿਲਾਂ ਆਈਆਂ ਕਿਉਂਕਿ ਇੱਕ ਨਵੀਂ ਪਿਰਤ ਸੀ, ਔਰ ਕਿਉਂਕਿ ਮੈਂ ਆਪ ਪਾਰਟੀ ਦੇ ਨੈਸ਼ਨਲ ਬਾਡੀ ਵੱਲ ਬਾਅਦ 'ਚ ਜਾਣਾ, ਪਹਿਲੋਂ ਤੁਹਾਡੇ ਨਾਲ ਪਰਸਨਲੀ ਗੱਲ ਕਰ ਲਵਾਂ। ਇਲੈਕਸ਼ਨ ਤੁਸੀਂ ਲੜੀ ਮੈਂਬਰ ਆਫ ਪਾਰਲੀਮੈਂਟ ਦੀ, ਔਰ ਬੜੇ ਵੱਡੇ ਫਰਕ ਨਾਲ ਤੁਸੀਂ ਜਿੱਤੇ, 4 ਸੀਟਸ ਪੰਜਾਬ ਦੇ ਵਿੱਚੋਂ ਮਿਲੀਆਂ। ਕਿਹੜੀਆਂ ਮੁਸ਼ਕਿਲਾਂ ਆਈਆਂ ਜਦੋਂ ਇਲੈਕਸ਼ਨ ਲੜ ਰਹੇ ਸੀ? ਇਲੈਕਸ਼ਨ ਲੜਨ ਦੇ ਮੌਕੇ ਮੁਸ਼ਕਿਲਾਂ ਤਾਂ ਬਹੁਤ ਹੁੰਦੀਆਂ ਜੀ। ਇੱਕ ਪਾਰਟੀ ਜਿਹੜੀ ਆਮ ਲੋਕਾਂ ਦੀ ਪਾਰਟੀ ਹੋਵੇ, ਮਜ਼ਦੂਰਾਂ ਦੀ ਪਾਰਟੀ ਹੋਵੇ, ਕਿਸਾਨਾਂ ਦੀ ਪਾਰਟੀ ਹੋਵੇ, ਮੁਲਾਜ਼ਮਾਂ ਦੀ ਪਾਰਟੀ ਹੋਵੇ, ਔਰ ਆਮ ਲੋਕਾਂ ਦੇ ਹਿੱਤਾਂ ਨੂੰ ਉਹ ਸੇਫਗਾਰਡ ਕਰਨ ਵਾਸਤੇ ਅੱਗੇ ਆਉਂਦੀ ਹੋਵੇ, ਉਹਦੇ ਪਾਸ ਕਈ ਮੁਸ਼ਕਿਲਾਂ ਹੁੰਦੀਆਂ ਨੇ, ਆਰਥਿਕ ਮੁਸ਼ਕਿਲਾਂ ਵੀ ਆਉਂਦੀਆਂ ਨੇ ਉਹਦੇ ਪਾਸ। ਜਿਨ੍ਹਾਂ ਪਾਰਟੀਆਂ ਦੇ ਖਿਲਾਫ ਲੜਨਾ ਹੈ ਉਹ ਪਾਰਟੀਆਂ ਬਹੁਤ ਉੱਪਰਲੇ ਤਬਕੇ ਨੂੰ ਬਿਲੋਂਗ ਕਰਦੀਆਂ ਨੇ, ਉੱਪਰਲੇ ਜਿਹੜੇ ਸਮਾਜ ਦੇ ਸਾਡੇ ਖੇਤਰ ਨੇ ਬੜੀਆਂ ਰਵਾਇਤੀ ਤੌਰ 'ਤੇ ਉਹ ਸਥਾਪਿਤ ਹੋ ਚੁੱਕੀਆਂ। ਸਥਾਪਿਤ ਹੋਈਆਂ ਪਾਰਟੀਆਂ ਦੇ ਖਿਲਾਫ ਇੱਕ ਨਵੀਂ ਪਾਰਟੀ ਦਾ ਲੜਨਾ ਇੱਕ
इनकलाबी कदम सी क्रांतिकारी कदम सी पर लोगों की मदद नाल नौजवानों की मदद नाल साड़ियां मावां भैणां पिंडां विच उन्हां दे मन की जिहड़ी जागृति सी दिमागी तौर पर उठियां सन कि सानूं लोड़ है। मेरे ख्याल साड़ियां मुश्किलां हल हो गईआं ते मैनूं तां उन्होंने जताया जी, मेरे ख्याल मैनूं लग्गिआ नहीं कोई मुश्किल आई होवे। भज दौड़ करनी रात दिन एक करना यह तो मुश्किल होंदी है। की लगा कि विरोधी धिर ने बड़े नीवे दर्जे की राजनीति भी खेडी थोड़े नाल उन्होंने दिनों च? बिल्कुल खेडी जी। विरोधी धिर ने लोगों नूं पैसे वंडना, लालच देना, शराब वंडनी, उन्हां नूं होर तरह तरह के जिहड़े है लालच दे के अपने वल खिंचना, ये अक्सर तकड़ियां पार्टियां दा तकड़े वर्गों का काम रहा है और उन्होंने उदों भी किया। तो कई बारी उन्होंने इस किरदार को छिपाना भी औखा हो जाता है, उन्होंने इस किरदार को प्रोटैक्शन भी मिलती है, उपरों भी मिलती है। जिहड़ियां सत्ताधारी पार्टियां सत्ताधारी सरकार जिहड़ी एक नवी उठ रही पार्टी नूं दबाउणा चाहुंदी हुंदी है उन्होंने हर हीले वरते ने, पर फिर भी मैं समझदा मैं भी जित्तिया, मेरे नाल दे जिहड़े होर सज्जन मित्र सन ओह भी जित्ते ने और पंजाब ने एक साबित कर दिता कि हाँ जे हिंदुस्तान विच भ्रिष्टाचार का खात्मा करना है, जे हिंदुस्तान विच समाजिक बुराइयां नूं खत्म करना है, जे हिंदुस्तान विच आर्थिक मंदहाली जिहड़ी इस नूं दूर करना है, जे हिंदुस्तान दे लोकां नूं इस भैड़ी अवस्था तो बचाउणा है तां इह पार्टी जिहड़ी है बचा सकदी है, ये लड़ सकदी है। मेरा ख्याल एक बहुत वड्डा लैसन सबक जिहड़ा है इस इलैक्शन विचों सानूं मिलिआ। प्रोफेसर साहब 2 साल मेरे ख्याल हो गए ने तुहानूं एम पी बणे नूं जी। जी जी, जो तुसीं सोच के मैंबर ऑफ पार्लीमेंट की इलैक्शन लड़ी, मैं तुहानूं मिल के मैनूं लगा कि बड़े सिंपल जे बंदे हो तुसीं, गुणा नाल भरपूर हो, क्योंकि साढ़े इंडिया दे विच जिहड़ा पोलिटिक्स है जां धार्मिक अदारे ने ये VIP ट्रीटमेंट नाल चल रहे ने अजकल, कोई बाबा ला लो तो जां कोई राजनीतिक ला लो, दे सेम इन तुसीं जिस तरह गलबात कीती आण के, जो तुसीं सोच के मैंबर ऑफ पार्लीमेंट बने कि 2 सालां दे विच तुसीं सोचदे हो कुछ अचीव कीता, उहदे विचों कुछ खास प्राप्तियां साढ़े नाल सांझियां करोगे? क्यों नहीं जी, एक तां मैनूं जदों पार्लीमेंट का मैंबर चुनिया गया तो मैंबर नूं कुछ फंड दिता जांदा है कि तुसीं आपदे इलाके विच लाओ। मैं वो फंड जिहड़ा हुण तक मैनूं मिलिया है एक एक पैसा पिंडां विच ला चुकिआ, और कई कुछ तां इस तरह भी रहा है कि मेथों पहलां रहा MP जिहड़ा है उहने पैसे लाए नहीं सी, मैं उह भी पैसे कढ़ा के ते ओ पिंडां दे विच लाए ने वंडे ने। ਤਾਂ ਇੱਕ ਤਾਂ ਕੰਮ ਇਹ ਸੀ ਉਹਨਾਂ ਉਹਦੇ ਵਿੱਚ ਖਾਸ ਜਿਹੜਾ ਮੇਨ ਕੰਮ ਜਿਹੜਾ ਫੰਡਿੰਗ ਨਾਲ ਕੀ ਕੀਤਾ ਗਿਆ ਜੀ, ਕੋਈ ਸਕੂਲ ਕਾਲਜ ਜਾਂ ਗਲੀਆਂ ਸੜਕਾਂ ਤੱਕ ਹੀ ਸੀਮਤ ਰਹਿ ਗਏ ਸੱਤਾਧਾਰੀ ਪਾਰਟੀ ਵਾਂਗੂ? ਨਹੀਂ ਜੀ, ਗਲੀਆਂ ਸੜਕਾਂ ਬਣਾਉਣੀਆਂ ਇਹ ਤਾਂ ਸਟੇਟ ਦਾ ਕੰਮ ਹੈ ਜੀ, ਪਰ ਮੈਂ ਸੋਚਦਾ ਬਈ ਸਿੱਖਿਆ ਦੇ ਖੇਤਰ ਨੂੰ ਵਿਕਸਿਤ ਕਰਨਾ ਇਹ ਮੇਰੀ ਪ੍ਰਾਥਮਿਕਤਾ ਸੀ ਜੀ। ਮੈਂ ਸਕੂਲਾਂ ਦੇ ਵਿੱਚ ਬੱਚਿਆਂ ਵਾਸਤੇ ਜੋ ਸਹੂਲਤਾਂ ਦੇਣੀਆਂ ਸਨ ਉਹ ਦਿੱਤੀਆਂ ਸਾਰੀਆਂ ਜੀ। ਮੈਂ ਸਿਹਤ ਸਹੂਲਤਾਂ ਵਾਸਤੇ ਹੋਸਪਿਟਲ ਦੇ ਵਿੱਚ ਜਿਹੜਾ ਕੋਈ ਮਸ਼ੀਨਰੀ ਚਾਹੀਦੀ ਸੀ, ਕੋਈ ਉੱਥੇ ਪ੍ਰਬੰਧ ਚਾਹੀਦੇ ਸੀ ਉਹ ਦਿੱਤੇ ਨੇ। ਮੈਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਪਿੰਡਾਂ ਵਿੱਚ ਖੇਡਾਂ ਦਾ ਸਮਾਨ ਦਿੱਤਾ, ਜੈਮ ਜਿਹੜੇ ਸਨ ਉਹ ਦਿੱਤੇ, ਤਾਂ ਜੋ ਲੋਕ ਜਿਹੜੇ ਸਾਡੇ ਨੌਜਵਾਨ ਹੈ ਇਹ ਨਸ਼ਿਆਂ ਵਾਲੇ ਪਾਸੇ ਨਾ ਜਾਣ, ਕਿਉਂਕਿ ਜੋ ਵਿਵਸਥਾ ਪੰਜਾਬ ਵਿੱਚ ਬਣ ਚੁੱਕੀ ਹੈ ਉਹਦੇ ਵਿੱਚ ਨਸ਼ਿਆਂ ਨੇ ਇੰਨਾ ਪ੍ਰਭਾਵਿਤ ਕਰਤਾ ਨੌਜਵਾਨਾਂ ਨੂੰ ਕਿ ਨੌਜਵਾਨ ਆਪਣੀ ਸ਼ਕਤੀ, ਮਾਨਸਿਕ ਸ਼ਕਤੀ ਵੀ ਸਰੀਰਕ ਸ਼ਕਤੀ ਵੀ ਖੋ ਬੈਠੇ ਸਨ, ਅਤੇ ਉਸ ਨੂੰ ਰਿਵਾਈਵ ਕਰਨਾ, ਉਸ ਨੂੰ ਸੁਜੀਵ ਕਰਨਾ, ਮੈਂ ਸੋਚਿਆ ਵੀ ਇਹ ਵੀ ਮੇਰੇ ਹਿੱਸੇ ਆ ਕੰਮ, ਕਿਉਂਕਿ ਜੋ ਸੱਤਾਧਾਰੀ ਲੋਕ ਸਨ ਉਹਨਾਂ ਨੇ ਆਪਣੀ ਸੱਤਾ ਨੂੰ ਕਾਇਮ ਰੱਖਣ ਵਾਸਤੇ ਨੌਜਵਾਨਾਂ ਉੱਤੇ ਕਈ ਪਾਸਿਆਂ ਤੋਂ ਹਮਲੇ ਕੀਤੇ,
कि ਇਹ ਕਿਤੇ ਸਾਡੇ ਖਿਲਾਫ ਨਾ ਉੱਠ ਖੜਨ। ਜੀ ਪ੍ਰੋਫੈਸਰ, ਇੱਕ ਛੋਟੀ ਬ੍ਰੇਕ ਵਾਲਾ ਅਸੀਂ ਜਾਣਾ। ਜੀ ਤੁਸੀਂ ਅੱਜ ਗੱਲਬਾਤ ਸੁਣ ਰਹੇ ਹੋ ਜੀ ਪ੍ਰੋਫੈਸਰ ਸਾਧੂ ਸਿੰਘ ਜੀ ਨਾਲ, ਮੈਂਬਰ ਆਫ ਪਾਰਲੀਮੈਂਟ ਫਰੀਦਕੋਟ ਤੋਂ। ਬੜੇ ਸੋਹਣੇ ਤਰੀਕੇ ਨਾਲ ਸਿੰਪਲ ਜੀ ਗੱਲਬਾਤ ਪੰਜਾਬ ਦੇ ਹਾਲਾਤਾਂ ਬਾਰੇ ਪਰਸਨਲੀ ਉਹਨਾਂ ਦਾ ਪੁੱਛਿਆ, ਕੁਝ ਹੋਰ ਜਿਹੜੇ ਮੈਂ ਕੋਸ਼ਿਸ਼ ਕਰਾਂਗਾ ਉਹਨਾਂ ਨਾਲ ਸਵਾਲ ਜਵਾਬ ਕਰਨ ਦੀ, ਆਪ ਪਾਰਟੀ ਬਾਰੇ, ਪੰਜਾਬ ਦੇ ਭਵਿੱਖ ਬਾਰੇ ਜੁੜੇ ਰਹਿਣਾ। ਇੱਕ ਛੋਟੀ ਜਿਹੀ ਬ੍ਰੇਕ ਲੈਂਦੇ ਹਾਂ ਅਤੇ ਮੈਂ ਕਹਾਂਗਾ ਆਪਣੀ ਫੀਡਬੈਕ ਪ੍ਰੋਗਰਾਮ ਦੀ ਜ਼ਰੂਰ ਦੇਣਾ ਅਤੇ ਜੁੜੇ ਰਹਿਣਾ ਜੀ ਅਕਾਲ ਚੈਨਲ ਦੇ ਨਾਲ। ਮਿਲਦੇ ਹਾਂ ਇੱਕ ਬ੍ਰੇਕ ਤੋਂ ਬਾਅਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੀਆਂ ਸਮੂਹ ਸੰਗਤਾਂ ਨੂੰ ਦਾਸ ਨਿਰਮਲਜੀਤ ਸਿੰਘ ਦੀ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਅੱਜ ਸਪੈਸ਼ਲ ਪ੍ਰੋਗਰਾਮ ਤੁਹਾਡੇ ਵਾਸਤੇ ਲੈ ਕੇ ਆਇਆ ਜੀ। ਪੰਜਾਬ 2017 ਆਉਣ ਵਾਲੇ ਸਾਲ ਵਿੱਚ ਇਲੈਕਸ਼ਨਸ ਨੇ ਅਤੇ ਸਾਰਿਆਂ ਦੀ ਨਜ਼ਰ ਜਿਹੜੀ ਹੈ ਪੰਜਾਬ 'ਤੇ ਲੱਗੀ ਹੈ ਵੀ ਉੱਥੇ ਕੀ ਬਣਦਾ, ਕਿਉਂਕਿ ਤਿੰਨ ਮੁੱਖ ਪਾਰਟੀਆਂ ਉੱਥੇ ਜ਼ੋਰ ਲਾ ਰਹੀਆਂ ਨੇ, ਜਿਹਦੇ ਵਿੱਚ ਅਕਾਲੀ ਦਲ ਅਤੇ ਭਾਜਪਾ ਦਾ ਗੱਠਜੋੜ ਹੈ, ਕਾਂਗਰਸ ਅਤੇ ਆਪ ਪਾਰਟੀ। ਆਪ ਪਾਰਟੀ ਇੱਕੋ ਇੱਕ ਪਾਰਟੀ ਸੀ ਜਿਹਨੇ ਹਿੰਦੁਸਤਾਨ ਦੇ ਵਿੱਚੋਂ ਸਿਰਫ ਚਾਰ ਮੈਂਬਰ ਆਫ ਪਾਰਲੀਮੈਂਟ ਜਿਹੜੇ ਚੁਣ ਕੇ ਪੰਜਾਬ ਵਿੱਚੋਂ ਭੇਜੇ, ਅਤੇ ਉਹਨਾਂ ਵਿੱਚੋਂ ਇੱਕ ਮੈਂਬਰ ਆਫ ਪਾਰਲੀਮੈਂਟ ਜਿਹੜੇ ਸਾਡੇ ਨਾਲ ਬੈਠੇ ਹੋਏ ਨੇ ਪ੍ਰੋਫੈਸਰ ਸਾਧੂ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਅੱਜ ਗੱਲਬਾਤ ਕਰ ਰਹੇ ਹਾਂ। ਗੱਲਬਾਤ ਦਾ ਸਿਲਸਿਲਾ ਅਸੀਂ ਅੱਗੇ ਤੋਰਦੇ ਹਾਂ। ਪ੍ਰੋਫੈਸਰ, ਮੈਂ ਤੁਹਾਨੂੰ ਪੁੱਛਾਂਗਾ, ਇੱਕ ਮਿੰਟ ਦੇ ਵਿੱਚ ਤੁਸੀਂ ਦੱਸਣਾ ਹੋਵੇ ਵੀ ਆਪ ਪਾਰਟੀ ਦਾ ਉਦੇਸ਼ ਕੀ ਹੈ ਤਾਂ ਕੀ ਦੱਸੋਗੇ? ਆਪ ਪਾਰਟੀ ਹੋਂਦ ਵਿੱਚ ਆਈ ਹੈ ਕਿ ਹਿੰਦੁਸਤਾਨ ਵਿੱਚ ਆਮ ਲੋਕ ਨੇ ਜਿਹੜੇ ਉਹ ਭ੍ਰਿਸ਼ਟਾਚਾਰ ਦੇ ਸ਼ਿਕਾਰ ਹੋਏ ਵੇ ਨੇ, ਪੋਲੀਟੀਕਲ ਹਾਈ ਹੈਂਡਡਨੈਸ ਦੇ ਸ਼ਿਕਾਰ ਹੋਏ ਨੇ। ਸੱਤਾ ਵਿੱਚ ਆਈਆਂ ਜਿਹੜੀਆਂ ਪਾਰਟੀਆਂ ਹੁਣ ਤੱਕ ਉਹਨਾਂ ਦੇ ਜ਼ੁਲਮ ਦੇ ਜਬਰ ਦੇ ਸ਼ਿਕਾਰ ਹੋਏ ਨੇ, ਅਤੇ ਇਹ ਸਾਰੀਆਂ ਬਿਮਾਰੀਆਂ, ਇਹ ਸਾਰਾ ਜਬਰ ਜ਼ੁਲਮ ਦੂਰ ਕਿਵੇਂ ਹੋ ਸਕਦਾ? ਆਮ ਆਦਮੀ ਪਾਰਟੀ ਹੈ ਜਿਹੜੀ, ਉਹਨੇ ਸਿੱਖਿਆ ਹੈ, ਇਤਿਹਾਸ ਤੋਂ ਸਿੱਖਿਆ, ਪੰਜਾਬ ਦੇ ਇਤਿਹਾਸ ਤੋਂ ਸਿੱਖਿਆ, ਗੁਰੂਆਂ ਦੇ ਇਤਿਹਾਸ ਤੋਂ ਸਿੱਖਿਆ ਕਿ ਜ਼ੁਲਮ ਜਬਰ ਦੇ ਖਿਲਾਫ ਟਾਕਰਾ ਲੈਣਾ। ਔਰ ਸਾਡਾ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਉਹ ਇਸ ਪਾਰਟੀ ਨੂੰ ਲੀਡ ਕਰ ਰਹੇ ਨੇ, ਔਰ ਉਹਨਾਂ ਨੇ ਆਪ ਬਹੁਤ ਮਜ਼ਬੂਤੀ ਦੇ ਨਾਲ ਭ੍ਰਿਸ਼ਟਾਚਾਰ ਦੇ ਖਿਲਾਫ, ਜ਼ੁਲਮ ਦੇ ਖਿਲਾਫ ਲੜਾਈ ਵਿੱਢੀ ਹੋਈ ਹੈ। ਅਤੇ ਆਮ ਆਦਮੀ ਪਾਰਟੀ ਦਾ ਸਮੂਹ ਕਾਡਰ ਹੈ ਜਿਹੜਾ ਸਾਰੇ ਲੋਕਾਂ ਨੂੰ ਨਾਲ ਲੈ ਕੇ ਇਸ ਲੜਾਈ ਵਿੱਚ ਸ਼ਾਮਲ ਹੈ, ਅਤੇ ਇਹ ਲੜਾਈ ਦੇ ਵਿੱਚ ਅਸੀਂ ਕਾਮਯਾਬ ਹੋ ਕੇ ਨਿਕਲਾਂਗੇ, ਇਹ ਸਾਨੂੰ ਪੂਰਾ ਵਿਸ਼ਵਾਸ ਹੈ। ਪ੍ਰੋਫੈਸਰ ਸਾਹਿਬ, ਕੀ ਕਾਰਨ ਕਿ ਸਿਰਫ ਪੰਜਾਬ ਦੇ ਵਿੱਚ ਚਾਰ ਮੈਂਬਰ ਆਫ ਪਾਰਲੀਮੈਂਟ ਚੁਣੇ ਗਏ, ਪੂਰੇ ਹਿੰਦੁਸਤਾਨ ਦੇ ਵਿੱਚ ਜਾਂ ਉਹ ਜਿਹੜੇ ਲੋਕ ਚੁਣ ਕੇ ਦਿੱਤੇ ਸਨ ਉਹ ਗਲਤ ਸਨ, ਸਹੀ ਚੋਣ ਨਹੀਂ ਸੀ, ਅਤੇ ਜਾਂ ਲੋਕਾਂ ਨੇ ਹਿੰਦੁਸਤਾਨ ਭਰ ਵਿੱਚ ਉਹਨਾਂ ਨੂੰ ਕਬੂਲ ਨਹੀਂ ਕੀਤਾ? ਨਹੀਂ, ਐਸੀ ਗੱਲ ਨਹੀਂ ਜੀ। ਵੈਸੇ ਤਾਂ ਜਿੱਥੇ ਜਿੱਥੇ ਜਬਰ ਜ਼ੁਲਮ ਹੁੰਦਾ ਹੈ ਉੱਥੋਂ ਲੋਕ ਉੱਠਦੇ ਨੇ। ਪੰਜਾਬ ਦੇ ਖਿੱਤੇ ਵਿੱਚ ਜ਼ੁਲਮ ਦੀ ਇੰਤਹਾ ਹੋ ਚੁੱਕੀ ਸੀ, ਪੰਜਾਬ ਦੇ ਖਿੱਤੇ ਵਿੱਚ ਜਬਰ ਦੀ ਇੰਤਹਾ ਹੋ ਚੁੱਕੀ ਸੀ, ਪੰਜਾਬ ਦੇ ਖਿੱਤੇ ਵਿੱਚ ਲੋਕ ਜਿਨ੍ਹਾਂ ਨੇ ਸਾਰੀ ਦੁਨੀਆ ਨੂੰ, ਸਾਰੇ ਹਿੰਦੁਸਤਾਨ ਨੂੰ ਰੁਜ਼ਗਾਰ ਦਿੱਤਾ, ਖੁਰਾਕ ਦਿੱਤੀ, ਅੰਨ ਦਿੱਤਾ, ਉਹ ਲੋਕ ਖੁਦਕੁਸ਼ੀਆਂ ਕਰਨ ਲੱਗੇ। ਕਿਰਸਾਣੀ ਮਰ ਰਹੀ ਸੀ, ਨੌਜਵਾਨ ਨਿਪੁੰਸਕ ਹੋ ਗਿਆ, ਨੌਜਵਾਨ ਨੂੰ ਨਸ਼ਿਆਂ ਦੇ ਉੱਤੇ ਲਾ ਦਿੱਤਾ ਗਿਆ। ਇਸ ਲਈ ਪੰਜਾਬ ਦਾ ਬਗਾਵਤ ਵਿੱਚ ਮੋਹਰੀ ਬਣਨਾ ਜ਼ਰੂਰੀ ਬਣ ਗਿਆ ਸੀ, ਅਤੇ ਪੰਜਾਬ ਨੇ ਚਾਰ ਬੰਦੇ ਸਭ। ਇਹੋ ਹੀ ਸੇਮ ਹਾਲਾਤ ਗੁਜਰਾਤ ਵਿੱਚ ਵੀ ਸਨ, ਉੱਥੇ ਮੁਸਲਮਾਨਾਂ ਨੂੰ ਕਤਲ ਕੀਤਾ ਗਿਆ। ਇਹੋ ਹੀ ਹਾਲਾਤ ਜੰਮੂ ਕਸ਼ਮੀਰ ਦੇ ਨੇ, ਇਹੋ ਹੀ ਹਾਲਾਤ ਅਸਾਮ ਨਾਗਾਲੈਂਡ ਦੇ ਨੇ। ਉੱਥੋਂ ਕੀ ਕਾਰਨ ਕਿ ਉੱਥੋਂ ਲੋਕ ਨਹੀਂ ਉੱਠੇ ਉਹਨਾਂ ਦਾ ਸਾਥ ਦੇਣ ਵਾਸਤੇ? ਹੋ ਸਕਦਾ ਕਈ ਵਾਰੀ ਉੱਥੇ ਲੀਡਰਸ਼ਿਪ ਉਸ ਇਲਾਕੇ ਦੀ ਨਾ ਤਿਆਰ ਹੋ ਸਕੀ ਹੋਵੇ, ਪਰ ਇੱਕ ਗੱਲ ਮੈਂ ਜ਼ਰੂਰ ਕਹਾਂਗਾ ਕਿ ਆਮ ਆਦਮੀ ਪਾਰਟੀ ਹੈ ਜਿਹੜੀ, ਇਹ ਜਿਹੜੀ ਕਮਿਊਨਲ ਹਾਰਮੋਨੀ ਹੈ ਉਹਦੇ 'ਚ ਵਿਸ਼ਵਾਸ ਰੱਖਦੀ ਹੈ, ਇਹ ਹਿੰਸਾ ਵਿੱਚ ਵਿਸ਼ਵਾਸ ਨਹੀਂ ਰੱਖਦੀ। ਪਰ ਅਸੀਂ ਦੇਖਿਆ ਕਿ ਭਾਰਤ ਦੇ ਬਹੁਤੇ ਖਿੱਤਿਆਂ ਵਿੱਚ ਜਿਹੜੀ ਕਮਿਊਨਲ ਵਾਇਲੈਂਸ ਹੋਈ ਹੈ, ਇਸ ਕਮਿਊਨਲ ਵਾਇਲੈਂਸ ਦੇ ਵਿੱਚ ਜਿਹੜੀਆਂ ਰਾਜ ਕਰ ਰਹੀਆਂ ਪਾਰਟੀਆਂ, ਰਾਜ ਕਰ ਰਹੇ ਵਰਗ ਨੇ ਜਿਹੜੇ, ਉਹਨਾਂ ਦਾ ਬਹੁਤ ਹਿੱਸਾ ਰਿਹਾ।
उन्होंने इसनों उकसाया है ते हुण भी उन्हां ही इलाकियां विच लोग इस गल नूं समझणगे और लोग उठणगे क्योंकि आम आदमी पार्टी तुहानूं कोई गल करना चाहुंदा कॉल है साडे कोल तां असीं कॉल लैणे आ जी कौन बोलदे हो जी मैं जी अपना रागी जसवंत सिंह बोलदा जी अमेरिका तों जी वाहेगुरु जी का खालसा वाहेगुरु जी की फतेह वाहेगुरु जी का खालसा वाहेगुरु जी की फतेह हां जी जी आप जी दे सारे अकाल चैनल नूं बहुत बहुत मुबारकां जिन्हां ने एडा वधिया प्रोग्राम ओलीक रहे सारे बड़े सोहणे धन्नवाद जी ਤੇ ਮੈਂ ਗੁਰਦੁਆਰਾ ਸਿੱਖ ਟੈਂਪਲ ਐਲ ਸੈਂਟਰੋ ਤੋਂ ਬੋਲਦਾ ਜੀ ਆਪਣਾ ਕੈਲੀਫੋਰਨੀਆ ਤੋਂ ਜੀ ਅਮਰੀਕਾ ਦਾ ਦੂਸਰਾ ਗੁਰਦੁਆਰਾ ਇਹ ਸਿੱਖ ਟੈਂਪਲ ਹੈ ਜਿੱਥੇ ਹੁਣ ਵੀ ਇੱਥੋਂ ਆਪਣੇ ਇੰਡੀਆ ਤੋਂ ਲੜਕੇ ਜਿਹੜੇ ਆਉਂਦੇ ਆ ਜਿਸ ਤਰ੍ਹਾਂ ਉਹ ਇੱਥੇ ਸਾਡੇ ਕੋਲ ਆਉਂਦੇ ਆ ਜੀ ਤੁਸੀਂ ਕੀ ਸਵਾਲ ਪੁੱਛਣਾ ਚਾਹੁੰਦੇ ਹੋ ਜੀ ਵੀਰ ਜੀ ਤੋਂ ਮੈਂ ਇਹ ਕਹਿਣਾ ਚਾਹੁੰਦਾ ਕਿ ਸਰਦਾਰ ਸਾਧੂ ਸਿੰਘ ਜੀ ਇੱਕ ਬਹੁਤ ਹੀ ਵਧੀਆ ਇਨਸਾਨ ਹਨ ਜਿਨ੍ਹਾਂ ਨੂੰ ਲੋਕਾਂ ਨੇ ਉੱਥੇ ਵਿਧਾਨ ਵਿੱਚ ਭੇਜਿਆ ਤੇ ਇਹਨਾਂ ਨੇ ਜੋ ਵੀ ਸੇਵਾ ਕਰਦੇ ਆ ਇਹਨਾਂ ਦਾ ਕਰੈਕਟਰ ਬਹੁਤ ਵਧੀਆ ਸਾਰਾ ਹਰ ਪੱਖੋਂ ਵਧੀਆ ਨੇ ਤੇ ਬੱਚੇ ਜਿਹੜੇ ਪੜ੍ਹਦੇ ਆ ਇਹਨਾਂ ਦੇ ਸਟੂਡੈਂਟ ਵੀ ਹਨ ਸਾਰੇ ਬਹੁਤ ਹੀ ਵਧੀਆ ਹਨ ਤੇ ਅਸੀਂ ਜੋ ਅੱਜ ਇਹਨਾਂ ਦਾ ਪ੍ਰੋਗਰਾਮ ਚੱਲ ਰਿਹਾ ਕੁਝ ਪੁੱਛਣਾ ਚਾਹੁੰਦੇ ਹੋ ਜੀ ਚੱਲ ਰਿਹਾ ਬਹੁਤ ਹੀ ਵਧੀਆ ਤੇ ਇਹ ਇਹੋ ਜਿਹੇ ਇਨਸਾਨ ਜੇ ਮਤਲਬ ਪੰਜਾਬ ਵਾਸਤੇ ਆਉਣ ਤਾਂ ਅਸੀਂ ਬੜੇ ਖੁਸ਼ ਹਾਂ ਸਾਰੇ ਅਸੀਂ ਲਾਇਕ ਕਰਦੇ ਹਾਂ ਇਹਨਾਂ ਨੂੰ ਤੇ ਆਉਣ ਵਾਲੇ ਸਮੇਂ ਵਿੱਚ ਮਤਲਬ ਇਸ ਤਰ੍ਹਾਂ ਇਹਨਾਂ ਨੂੰ ਸਾਰੇ ਲੋਕ ਪਸੰਦ ਕਰਦੇ ਆ ਸਭ ਤੋਂ ਵਧੀਆ ਗੱਲ ਇਹ ਆ ਕਿ ਹਰ ਬੱਚਿਆਂ ਨੂੰ ਇਹ ਚੰਗੀ ਤਰ੍ਹਾਂ ਮਤਲਬ ਗਾਈਡ ਕਰਦੇ ਆ ਮੇਰੀਆਂ ਦੋਨੋਂ ਬੇਟੀਆਂ ਵੀ ਇਹਨਾਂ ਕੋਲ ਇੱਥੇ ਪੜ੍ਹੀਆਂ ਐਮ ਏ ਤੱਕ ਬੜਾ ਵਧੀਆ ਮਤਲਬ ਇਹਨਾਂ ਦਾ ਖਾਸ ਕਰਕੇ ਲੜਕੀਆਂ ਦੇ ਲੜਕਿਆਂ ਨੂੰ ਬਹੁਤ ਹੀ ਵਧੀਆ ਚੰਗੇ ਢੰਗ ਤਰੀਕੇ ਦੇ ਨਾਲ ਇਹਨਾਂ ਨੇ ਪੜ੍ਹਾਇਆ ਤੇ ਇਹਨਾਂ ਦੀ ਉੱਥੇ ਹੀ ਮੁੱਖ ਰੱਖ ਕੇ ਲੋਕਾਂ ਨੇ ਇਹਨਾਂ ਨੂੰ ਚੁਣਿਆ ਤੇ ਵਿਧਾਨ ਵਿੱਚ ਭੇਜਿਆ ਜੀ ਧੰਨਵਾਦ ਵੀਰ ਜੀ ਵਾਹਿਗੁਰੂ ਖਾਲਸਾ ਜੀ ਫਤਿਹ ਫਿਰੋਜ਼ ਸਾਹਿਬ ਮੈਂ ਤੁਹਾਡੇ ਨਾਲ ਪੰਜਾਬ ਦੇ ਕੁਝ ਮੁੱਦਿਆਂ 'ਤੇ ਗੱਲ ਕਰਦਾ ਪੰਜਾਬ ਦੇ ਵਿੱਚ 84 ਤੋਂ ਬਾਅਦ ਬਹੁਤ ਸਾਰਾ ਬੇਇਨਸਾਫੀ ਹੋਈ ਪੰਜਾਬ ਦੇ ਸਿੱਖਾਂ ਨਾਲ ਉਹਦੇ ਵਿੱਚ ਪੁਲਿਸ ਆਫਿਸਰ ਵੀ ਸ਼ਾਮਿਲ ਸਨ ਉਹਦੇ ਵਿੱਚ ਉਦੋਂ ਦੀਆਂ ਗੌਰਮੈਂਟਸ ਵੀ ਇਨਵੋਲਵ ਸਨ ਤੁਸੀਂ ਬਤੌਰ ਮੈਂਬਰ ਪਾਰਲੀਮੈਂਟ ਕਦੀ ਕੋਸ਼ਿਸ਼ ਕੀਤੀ ਕਿ ਉਹ ਜੋ ਕੁਝ ਉਹਨਾਂ 30 ਸਾਲਾਂ ਦੇ ਕਾਲੇ ਦੌਰ ਦੇ ਵਿੱਚ ਜਿਨ੍ਹਾਂ ਨੇ ਵੀ ਕੁਝ ਗਲਤ ਕੀਤਾ ਸਾਡੇ ਤਕਰੀਬਨ 2 ਲੱਖ ਨੌਜਵਾਨ ਜਿਹੜੇ ਮਾਰ ਦਿੱਤੇ ਉਸ ਇਸ਼ੂ ਬਾਰੇ ਕਦੀ ਸੋਚਿਆ ਕਿ ਉਸ ਬੇਇਨਸਾਫੀ ਦੇ ਵਿੱਚੋਂ ਕੁਝ ਅਸੀਂ ਇਨਸਾਫ ਲੈ ਸਕੀਏ ਬਿਲਕੁਲ ਜੀ ਮੈਂ ਮਹਿਸੂਸ ਕਰਦਾ ਔਰ ਮੇਰੀ ਪਾਰਟੀ ਆਮ ਆਦਮੀ ਪਾਰਟੀ ਮੇਰੇ ਖਿਆਲ ਹੁਣ ਤੱਕ ਇੱਕੋ ਇੱਕ ਪਾਰਟੀ ਆਈ ਹੈ ਜਿਸ ਨੇ ਪੰਜਾਬ ਦੇ ਵਿੱਚ ਜੋ ਇਹ ਹਾਦਸੇ ਵਾਪਰੇ ਨੇ ਦਿੱਲੀ ਵਿੱਚ ਜਿਹੜੇ ਹਾਦਸੇ ਵਾਪਰੇ ਨੇ ਖਾਸ ਕਰਕੇ ਸਿੱਖ ਕਮਿਊਨਿਟੀ ਨਾਲ ਅਤੇ ਬਾਕੀ ਸੂਬਿਆਂ ਦੇ ਵਿੱਚ ਦੂਸਰੀਆਂ ਕਮਿਊਨਿਟੀਜ਼ ਦੇ ਨਾਲ ਵੀ ਜਿਹੜੇ ਇਸ ਤਰ੍ਹਾਂ ਦੇ ਹਾਦਸੇ ਵਾਪਰੇ ਨੇ ਆਮ ਆਦਮੀ ਪਾਰਟੀ ਇਹਨਾਂ ਹਾਦਸਿਆਂ ਦੇ ਉੱਤੇ ਬਹੁਤ ਹੀ ਜ਼ਿਆਦਾ ਇਸਨੇ ਦੁੱਖ ਪ੍ਰਗਟ ਕੀਤਾ ਦਿੱਲੀ ਵਿੱਚ ਵਿਸ਼ੇਸ਼ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਵਿੱਚ ਜਿਹੜੇ ਸਿੱਖ ਪਰਿਵਾਰ ਬਹੁਤ ਦੁਖੀ ਸਨ ਪੀੜਿਤ ਸਨ ਹੁਣ ਤੱਕ ਜਿਨ੍ਹਾਂ ਦੀ ਬਾਂਹ ਨਹੀਂ ਫੜੀ ਕਿਸੇ ਨੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਪਰਿਵਾਰਾਂ ਨੂੰ ਮਾਇਕ ਸਹਾਇਤਾ ਦਿੱਤੀ ਮੇਰੇ ਖਿਆਲ 2000 ਤੋਂ ਲੈ ਕੇ 28,000 ਦੇ ਦਰਮਿਆਨ ਉਹਨਾਂ ਦੀ ਗਿਣਤੀ ਸੀ ਜਿਨ੍ਹਾਂ ਨੂੰ ਕਈ ਕਈ ਲੱਖ ਰੁਪਈਆ ਦਿੱਤਾ ਪਰ ਪੰਜਾਬ ਦੀ ਸਰਕਾਰ ਜਿਹੜੀ ਸਿੱਖ ਲੋਕਾਂ ਦੀ ਸਿੱਖ ਧਰਮ ਦੀ ਸਿੱਖ ਪੰਥ ਦੀ ਕਸਟੋਡੀਅਨ ਸਮਝਦੀ ਹੈ ਆਪਣੇ ਆਪ ਨੂੰ ਉਹਨਾਂ ਨੇ ਉਹਨਾਂ ਸਿੱਖ ਪਰਿਵਾਰਾਂ ਦਾ ਬਿਲਕੁਲ ਉਹਨਾਂ ਦਾ ਕੋਈ ਉਹਨਾਂ ਨੇ ਖਿਆਲ ਨਹੀਂ ਕੀਤਾ ਪ੍ਰੋਫੈਸਰ ਕੀ ਅਸੀਂ ਸਮਝਦੇ ਹਾਂ ਕਿ ਇੱਕ ਦੁੱਖ ਪ੍ਰਗਟ ਕਰਨਾ ਜਾਂ ਪੈਸੇ ਦੇਣਾ ਇਹ ਦੋ ਵੱਖਰੀਆਂ ਚੀਜ਼ਾਂ ਨੇ ਚੰਗੀ ਗੱਲ ਹੈ ਅਕਾਲੀ ਹਰ ਸਾਲ ਹੀ ਕਹਿ ਦਿੰਦੇ ਆ ਉਹ ਕਾਂਗਰਸ ਨੂੰ ਹਟਾਉਣ ਵਾਸਤੇ ਕਿ ਇਹਨਾਂ ਨੇ ਕੀਤਾ ਇਹਨਾਂ ਨੇ ਕੀਤਾ ਕਿ ਉਹ ਲੋਕ ਜਿਨ੍ਹਾਂ ਨਾਲ ਬੇਇਨਸਾਫੀ ਹੋਈ ਆ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਪ੍ਰਤੀਕਿਰਿਆ ਵਿੱਚ ਵੀ ਆਪ ਪਾਰਟੀ ਕੁਝ ਕਰੇਗੀ ਕਿਉਂਕਿ ਦਿੱਲੀ 'ਚ 2 ਸਾਲ ਤੋਂ ਸਰਕਾਰ ਹੋ ਗਈ ਲਗਭਗ ਮੇਰੇ ਖਿਆਲ 2 ਸਾਲ ਕਿ 1 ਸਾਲ ਹੋ ਗਿਆ ਤਾਂ ਪੰਜਾਬ ਦੇ ਤੁਸੀਂ ਬਤੌਰ MP 4 ਜਣੇ ਸੀ ਕਦੀ ਦਿੱਲੀ ਵਿੱਚ ਬੋਲਦੇ ਆ ਤੁਸੀਂ ਮੈਂ ਕਈ ਵਾਰੀ ਸੁਣਿਆ ਇਸ ਚੀਜ਼ ਨੂੰ ਕਿ ਸਖ਼ਤ ਕਦਮ ਚੁੱਕੇ ਕਿ ਜੋ ਪਿੱਛੇ ਹੋਇਆ ਉਹਦਾ ਸਹੀ ਰੂਪ ਜਿਹੜੇ ਜਿਹੜੇ ਪਿੱਛੇ ਕੰਮ ਕਰਨ ਵਾਲੇ ਨੇ ਚਾਹੇ ਉਹ ਕਾਂਗਰਸ ਹੈ ਚਾਹੇ ਉਹ BJP ਹੈ ਚਾਹੇ ਉਹ ਅਕਾਲੀ ਐਨੀਵਨ ਉਹਨਾਂ ਲੋਕਾਂ ਨੂੰ ਉਹਨਾਂ ਕਰਪਟ ਆਫਿਸਰਾਂ ਨੂੰ ਉਹਨਾਂ ਕਾਤਲਾਂ ਨੂੰ ਜਿਹੜੀ ਸਜ਼ਾ ਦਿਵਾਉਣ ਵਾਸਤੇ ਕੋਈ ਕਦਮ ਚੁੱਕਿਆ ਜਾਵੇ
दिल्ली दी आम आदमी पार्टी दी सरकार ने पहला एक SIT जी स्पेशल इन्वेस्टिगेशन टीम स्थापित की थी सी जी के पूरी इन्वेस्टिगेशन करके पड़चोल करके जेड़े लोग उस मौके सिख कतलेआम लई जिम्मेवार सन उन्हां नूं सजावां देणियां ने उन्हां नूं जेलां च सुटना है ता जो जेड़े पीड़ित हिरदे ने ਉਹਨਾਂ ਦੇ ਮਨ ਨੂੰ ਸ਼ਾਂਤੀ ਮਿਲ ਸਕੇ। ਇੱਕ ਕਾਲ ਹੈ ਡਾਕਟਰ ਸਾਹਿਬ, ਅਸੀਂ ਉਹਨਾਂ ਨਾਲ ਵੀ ਗੱਲ ਕਰ ਲਈਏ। ਆਓ ਜੀ, ਇੱਕ ਕਾਲ ਹੈ, ਮੈਂ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹਾਂਜੀ, ਕੌਣ ਬੋਲਦੇ ਵੀ ਜੀ? ਹਾਂਜੀ, ਮੈਂ ਬਲਜੀਤ ਸਿੰਘ ਬੋਲਦਾ ਏਅਰਪੋਰਟ ਤੋਂ ਜੀ। ਜੀ ਹਾਂਜੀ, ਮੈਂ ਐਮਪੀ ਸਾਹਿਬ ਜੀ, ਥੈਂਕ ਯੂ ਤੁਹਾਡਾ ਇੱਥੇ ਆਉਣ ਦਾ ਜੀ। ਹੈਲੋ, ਹਾਂਜੀ ਹਾਂਜੀ, ਸੁਣ ਰਹੇ ਨੇ ਜੀ। ਹਾਂਜੀ, ਮੈਂ ਜੀ ਪੁੱਛਣਾ ਚਾਹੁੰਦਾ ਕਿ ਆਪਾਂ ਜਦੋਂ ਪੰਜਾਬ ਸਰਕਾਰ ਕਬੱਡੀ ਦੇ ਮੈਚ ਵਰਲਡ ਕੱਪ ਵਗੈਰਾ ਕਰਾ ਰਿਹਾ, ਬੜਾ ਖੇਡਾਂ ਦੇ ਵਿੱਚ ਉਸਤਾਹ ਦਿਖਾ ਰਿਹਾ ਵਾ ਸੁਖਬੀਰ ਬਾਦਲ ਜੀ, ਹਾਂਜੀ ਜੀ, ਜੇ ਆਪਣੀ ਆਮ ਪਾਰਟੀ ਆਊਗੀ ਤੇ ਇਹਨਾਂ ਦਾ ਕੀ ਟੀਚਾ ਵੀ, ਇਹ ਵੀ ਇਹੀ ਨੂੰ ਲੀਹ ਤੇ ਤੁਰਨਗੇ ਕਿ ਬਸ ਖਤਮ ਹੋ ਜੂ ਕੰਮ? ਪੰਜਾਬ ਦੇ ਵਿੱਚ ਜਿਹੜੀਆਂ ਖੇਡਾਂ ਨੇ, ਇੱਕ ਪਾਸੇ ਤਾਂ ਲੋਕ ਖੇਡ ਰਹੇ ਨੇ ਖੁਦ ਆਪ, ਔਰ ਦੂਜੇ ਪਾਸੇ ਪੰਜਾਬ 'ਤੇ ਰਾਜ ਕਰ ਰਹੀ ਸਰਕਾਰ ਹੈ ਜਿਹੜੀ, ਉਹ ਖੇਡਾਂ ਖਿਡਾ ਰਹੀ ਹੈ। ਉਹਨਾਂ ਖੇਡਾਂ ਦੇ ਪਿੱਛੇ ਪੰਜਾਬ ਸਰਕਾਰ ਦਾ ਆਪਣਾ ਹਿੱਤ ਜੁੜਿਆ ਹੁੰਦਾ। ਉਹ ਕਿਤੇ ਉਹ ਖੇਡਾਂ ਬਾਹਰ ਕਰਵਾਉਂਦੀ ਹੈ, ਕਿਤੇ ਪਾਕਿਸਤਾਨ ਵਿੱਚ ਕਰਵਾਉਂਦੀ ਹੈ, ਔਰ ਉੱਥੇ ਵੱਡੇ ਵੱਡੇ ਇਨਾਮ ਰੱਖਦੀ ਹੈ। ਪਰ ਪੰਜਾਬ ਦੇ ਵਿੱਚ ਜੇ ਜਾ ਕੇ ਦੇਖਿਆ ਜਾਵੇ, ਪਿੰਡਾਂ ਦੇ ਵਿੱਚ ਕਬੱਡੀ ਖੇਡਣ ਵਾਲੇ ਜਿਹੜੇ ਬੱਚੇ ਨੇ, ਸਾਡੇ ਨੌਜਵਾਨ ਨੇ, ਉਹਨਾਂ ਦੇ ਯੂਨੀਫਾਰਮ ਵੀ ਹੈ ਨਹੀਂ, ਉਹਨਾਂ ਦੀਆਂ ਨੀਕਰਾਂ ਦੇ ਵੀ ਰੰਗ ਇੱਕ ਹੈ ਨਹੀਂ, ਨੀਕਰਾਂ ਵੀ ਇੱਕ ਤਰ੍ਹਾਂ ਦੀਆਂ ਹੈ ਨਹੀਂ। ਪਰ ਜਿਹੜੀ ਵੇਸਟੇਜ ਕੀਤੀ ਜਾ ਰਹੀ ਹੈ ਬਾਹਰ ਪੰਜਾਬ ਸਰਕਾਰ ਵੱਲੋਂ, ਉਹ ਖੇਡਾਂ ਨੂੰ ਪ੍ਰਫੁੱਲਿਤ ਕਰਨ ਵਾਸਤੇ ਨਹੀਂ ਕੀਤੀ ਜਾ ਰਹੀ, ਉਹ ਆਪਣੀ ਸਰਕਾਰ ਨੂੰ ਬਚਾਉਣ ਵਾਸਤੇ ਅਤੇ ਆਪਣਾ ਰਾਜ ਜਿਹੜਾ ਹੈ, ਆਪਣਾ ਤਖਤ ਹੈ ਜਿਹੜਾ, ਉਸ ਨੂੰ ਕਾਇਮ ਰੱਖਣ ਵਾਸਤੇ ਸਭ ਕੁਛ ਕੀਤਾ ਜਾ ਰਿਹਾ। ਔਰ ਇਹ ਇੱਕ ਸਵਾਰਥੀ ਵਰਗ, ਸਵਾਰਥੀ ਪਰਿਵਾਰ, ਸਵਾਰਥੀ ਲੋਕ ਨੇ ਜਿਹੜੇ ਸਰਕਾਰਾਂ ਦੇ ਉੱਤੇ ਭਾਰੂ, ਇਹ ਉਹਨਾਂ ਦੇ ਇੱਕ ਤਰ੍ਹਾਂ ਦੇ ਪ੍ਰੋਗਰਾਮ ਨੇ, ਇਹ ਲੋਕਾਂ ਦਾ ਪ੍ਰੋਗਰਾਮ ਨਹੀਂ। ਮੈਂ ਜੇ SIT ਦਿੱਲੀ ਦੀ ਗੱਲ ਹੋ ਸਕਦੀ ਹੈ ਤਾਂ ਪੰਜਾਬ ਵਿੱਚ ਤੁਸੀਂ ਗੱਲ ਕਿਉਂ ਨਹੀਂ ਕੀਤੀ ਕਿ ਅਸੀਂ MP ਹਾਂ, ਅਸੀਂ ਚਾਰ ਜਣੇ ਹਾਂ, ਅਸੀਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਜਿਹੜਾ ਵੀ ਕੋਈ ਕਸੂਰਵਾਰ ਹੈ, ਮੈਂ ਐਜ ਏ ਹਿਊਮਨ ਬੀਂਗ ਗੱਲ ਕਰਦਾ, ਹਿਊਮਨ ਰਾਈਟਸ ਦੀ ਗੱਲ ਕਰਦਾ, ਕਿਸੇ ਦਾ ਵੀ ਕਤਲ ਹੋਇਆ ਹੋਵੇ, ਉਹ ਇਹ ਹਿਊਮਨ ਹੈ, ਉਹ ਬੰਦਾ ਆ, ਮਨੁੱਖ ਆ, ਉਹਦੀ ਪੰਜਾਬ ਦੀ ਇਨਵੈਸਟੀਗੇਸ਼ਨ ਪਿਛਲੇ ਸਾਲ ਦੀ ਕਦੀ ਗੱਲ ਹੀ ਨਹੀਂ ਹੋਈ, ਨਾ ਤੁਹਾਡੀ ਪਾਰਟੀ ਨੇ ਕਦੀ ਕੀਤੀ ਹੈ ਪੰਜਾਬ ਦੇ ਵਿੱਚ? ਜੀ ਕੀਤੀ ਹੈ ਜੀ। ਅਸੀਂ ਜਿੱਥੇ ਕਿਤੇ ਵੀ ਕੋਈ ਐਸੀ ਘਟਨਾ ਵਾਪਰਦੀ ਹੈ, ਕੋਈ ਇਸ ਤਰ੍ਹਾਂ ਦੇ ਕਤਲ ਹੁੰਦੇ ਨੇ, ਅਸੀਂ ਉਹਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਜਿੱਥੇ ਕਿਤੇ ਵੀ ਦੁਰਗਤੀ ਐਸੀ ਹੁੰਦੀ ਹੈ, ਸਾਡੇ ਧਰਮ ਦੀ ਦੁਰਗਤੀ ਹੁੰਦੀ ਹੈ, ਅਸੀਂ ਉਹਨੂੰ ਨੰਗਿਆਂ ਕਰਨ ਲਈ ਉਹਦੇ ਪਿੱਛੇ ਕਿਹੜੇ ਲੋਕ ਨੇ, ਕਿਉਂ ਕੰਮ ਕਰਦੇ ਨੇ, ਲੋਕਾਂ ਦੀ ਜਿਹੜੀ ਅਟੈਂਸ਼ਨ ਹੈ, ਉਹਨਾਂ ਦਾ ਧਿਆਨ ਹੈ, ਅਸਲੀ ਮੁੱਦਿਆਂ ਤੋਂ ਹਟਾ ਕੇ ਸਾਡੇ ਧਰਮ ਨੂੰ ਵਰਤਿਆ ਜਾ ਰਿਹਾ ਅਤੇ ਉਸ ਪਾਸੇ ਲਿਜਾਇਆ ਜਾ ਰਿਹਾ। ਇਸ ਗੱਲੋਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ। ਇੱਕ ਕਾਲ ਲੈ ਲਈਏ, ਫਿਰ ਮੈਂ ਤੁਹਾਨੂੰ ਕੁਝ ਹੋਰ ਸਵਾਲ ਪੁੱਛਦਾ ਹਾਂ। ਆਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ। ਹਾਂਜੀ, ਕੌਣ ਬੋਲਦੇ ਜੀ? ਮੈਂ ਜਗਿੰਦਰ ਸਿੰਘ ਬੋਲਦਾ ਵੀਰ ਜੀ। ਹਾਂਜੀ ਵੀਰ ਜੀ। ਵੀਰ ਜੀ, ਮੈਂ ਕੁਐਸਚਨ ਪੁੱਛਣਾ ਚਾਹੁੰਦਾ ਸੀਗਾ, ਜੇ ਪਾਸੇ ਬੈਠੇ ਆ ਇਹਨਾਂ ਨੂੰ ਪੁੱਛਣਾ ਆ ਵੀ ਤੁਸੀਂ ਠੀਕ ਹੈ ਜੋ ਜੋ ਵੀ ਤੁਸੀਂ ਕਹਿੰਦੇ ਵੀ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਤਾਂ ਕੀ ਜਿਹੜਾ ਤੁਹਾਡਾ ਲਿਖਤੀ ਰੂਪ ਚ ਮੈਨੀਫੈਸਟੋ ਆ ਉਹਦੇ ਵਿੱਚ ਕੀ ਤੁਸੀਂ ਸਿੱਖਾਂ ਬਾਰੇ ਕੀ ਲਿਖਿਆ ਆ ਵੀ ਅਸੀਂ ਆਹ ਉਹਨਾਂ ਦਾ ਕਾਰਜ ਅਸੀਂ ਸਵਾਰਾਂਗੇ? ਜੀ ਧੰਨਵਾਦ ਵੀਰ ਜੀ। ਸਾਡਾ ਮੈਨੀਫੈਸਟੋ ਹਲੇ 3 ਤਰੀਕ ਨੂੰ ਅਰਵਿੰਦ ਕੇਜਰੀਵਾਲ ਜੀ ਪੰਜਾਬ ਆਉਣਗੇ, ਉਹਨਾਂ ਨੇ ਰਿਲੀਜ਼ ਕਰਨਾ, ਉਹਦੇ ਵਿੱਚ ਜੋ ਕੁਛ ਆਏਗਾ ਉਹ ਤੁਹਾਡੇ ਸਾਹਮਣੇ ਆਏਗਾ। ਪਰ ਮੈਂ ਇੱਕ ਗੱਲ ਜ਼ਰੂਰ ਦੱਸਣੀ ਚਾਹਾਂਗਾ ਕਿ ਪੰਜਾਬ ਦੇ ਵਿੱਚ ਜਿਹੜੀ ਕਮਿਊਨਿਟੀ ਹੈ, ਭਾਈਚਾਰਾ ਹੈ, ਉਹਦੇ 'ਚ ਸਿੱਖਾਂ ਦੀ ਗਿਣਤੀ ਬਹੁਤ ਹੈ, ਅਤੇ ਜਿਸ ਭਾਈਚਾਰੇ ਦੇ ਵਿੱਚ ਕੋਈ ਇੰਟਰਸਟ ਜਿਹੜੇ ਹੈ ਉਹਨਾਂ ਦੇ ਉੱਤੇ ਕੋਈ ਬੋਝ ਪੈਂਦਾ ਹੋਵੇ
ਉਹਨੂੰ ਜ਼ਰੂਰ ਬਚਾਇਆ ਜਾਏਗਾ ਜੀ। ਡਾਕਟਰ ਸਾਹਿਬ, ਪ੍ਰੋਫੈਸਰ ਸਾਹਿਬ ਸੌਰੀ, ਮੈਂ ਤੁਹਾਨੂੰ ਇੱਕ ਇੱਕ ਦੋ ਦੋ ਲਾਈਨ ਦੇ ਹੁਣ ਕੁਐਸਚਨ ਪੁੱਛਣੇ ਆ। ਜੇ ਤੁਹਾਡੀ ਪਾਰਟੀ ਆਉਂਦੀ ਹੈ, ਪੰਜਾਬ ਦਾ ਭਵਿੱਖ ਕੀ ਹੈ? ਸਾਡੀ ਪਾਰਟੀ ਆਏਗੀ ਤਾਂ ਅਸੀਂ ਬਿਲਕੁਲ ਜੋ ਦਿੱਲੀ ਵਿੱਚ ਕੰਮ ਹੋ ਰਿਹਾ, ਰੋਲ ਮਾਡਲ ਦਿੱਲੀ ਦੀ ਸਰਕਾਰ ਬਣੀ ਹੈ, ਉਸਨੇ ਆਰਥਿਕ ਸੁਧਾਰ ਲਿਆਂਦੇ ਨੇ, ਉਸਨੇ ਸਿੱਖਿਆ ਦੇ ਖੇਤਰ ਵਿੱਚ ਸੁਧਾਰ ਲਿਆਂਦੇ ਨੇ, ਉਸਨੇ ਸਿਹਤ ਦੇ ਖੇਤਰ ਵਿੱਚ ਸੁਧਾਰ ਲਿਆਂਦੇ ਨੇ, ਉਸਨੇ ਸਮੁੱਚੇ ਸਮਾਜ ਨੂੰ ਬਦਲਣ ਵਾਸਤੇ। ਦੋ ਲਾਈਨਾਂ ਵਿੱਚ ਦੱਸੋ ਪੰਜਾਬ ਦਾ। ਚਲੋ ਮੈਂ ਤੁਹਾਨੂੰ ਇਸ ਤਰ੍ਹਾਂ ਪੁੱਛਦਾ, ਪੰਜਾਬ ਦੇ ਕਿਸਾਨਾਂ ਲਈ ਕੀ ਕਰੋਗੇ? ਪੰਜਾਬ ਦੇ ਕਿਸਾਨਾਂ ਦਾ ਅਸੀਂ ਜੋ ਹੁਣ ਤੱਕ ਦੂਸਰਿਆਂ ਨੇ ਕੀਤਾ, ਅਸੀਂ ਉਹਨੂੰ ਅਨਡੂ ਕਰਨ ਦੀ ਕੋਸ਼ਿਸ਼ ਕਰਾਂਗੇ, ਐਗਰੇਰੀਅਨ ਰਿਫੋਰਮਸ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਵਟ ਵਟ ਦਾ ਜਿਹੜਾ ਉਹਨਾਂ ਦੇ ਸਿਰ 'ਤੇ ਕਰਜ਼ਾ ਆ ਉਹਦਾ ਕੀ ਕਰਾਂਗੇ? ਕਰਜ਼ਾ ਕਿਸਾਨਾਂ ਦੇ ਉੱਤੇ ਜੋ ਹੈ, ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸਾਨਾਂ ਦਾ ਕਰਜ਼ਾ ਇਹਨਾਂ ਨੇ ਹੁਣ ਤਾਂ ਹੀ ਕਿਉਂ ਨਹੀਂ ਮਾਫ਼ ਕੀਤਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸਾਨ ਕਰਜ਼ੇ ਥੱਲੇ ਕਿਉਂ ਆਏ ਨੇ, ਅਸੀਂ ਉਹਨਾਂ ਨੂੰ ਕਰਜ਼ੇ ਥੱਲੇ ਕੱਢਾਂਗੇ ਅਤੇ ਕਿਸਾਨਾਂ ਵਾਸਤੇ ਅਜਿਹੀਆਂ ਪੋਲਿਸੀ। ਜਿਹੜਾ ਧਾਰਮਿਕ ਤੌਰ 'ਤੇ ਗੰਦਲਾਪਨ, ਜਿਹੜਾ ਪਖੰਡਵਾਦ ਫੈਲਿਆ ਹੋਇਆ ਪੰਜਾਬ ਦੇ ਵਿੱਚ, ਪਿਛਲੇ ਦਿਨੀ ਤੁਸੀਂ ਸਾਰੇ ਗਏ ਹੋ, ਚਾਹੇ ਉਹ ਬਰਗਾੜੀ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੀ ਬੇਦਬੀ ਸੀ, ਉੱਥੋਂ ਦੇ ਸਿੱਖਾਂ ਉੱਪਰ ਗੋਲੀਆਂ ਚੱਲਣੀਆਂ, ਜਾਂ ਭਾਈ ਰਣਜੀਤ ਸਿੰਘ ਦੇ ਸਾਥੀ ਉੱਪਰ ਉਹਦਾ ਕਤਲ ਹੋਣਾ, ਇਹਦੇ ਬਾਰੇ ਤੁਹਾਡੀ ਸਰਕਾਰ ਕੀ ਕਰੇਗੀ ਜੀ? ਸਾਡੀ ਸਰਕਾਰ ਇੱਕ ਕਮਿਊਨਲ ਹਾਰਮਨੀ ਲਿਆਉਣ ਦੀ ਕੋਸ਼ਿਸ਼ ਕਰੇਗੀ, ਇੱਕ ਇਸ ਤਰ੍ਹਾਂ ਦਾ ਭਾਈਚਾਰਾ ਪੈਦਾ ਕਰਨ ਦੀ ਕੋਸ਼ਿਸ਼ ਕਰੇਗੀ ਜਿੱਥੇ ਧਰਮ ਦੀਆਂ ਵਧੀਆ ਸਦਾਚਾਰਕ ਕੀਮਤਾਂ ਜਿਹੜੀਆਂ ਜੋ ਸਾਡੇ ਗੁਰੂਆਂ ਨੇ ਸਾਨੂੰ ਦਿੱਤੀਆਂ ਸੀ, ਉਹਨਾਂ ਦਾ ਵਿਗਾੜ ਨਾ ਹੋਵੇ, ਉਹਨਾਂ ਦੀ ਗਲਤ ਵਰਤੋਂ ਨਾ ਕੀਤੀ ਜਾਵੇ। ਹੁਣ ਸਾਨੂੰ ਪਤਾ ਲੱਗ ਰਿਹਾ ਕਿ ਸਾਡੇ ਲੋਕ ਨਹੀਂ ਕਰ ਰਹੇ, ਲੋਕਾਂ ਨੂੰ ਐਕਸਾਈਟ ਕੀਤਾ ਜਾ ਰਿਹਾ, ਇੰਸਟੀਗੇਟ ਕੀਤਾ ਜਾ ਰਿਹਾ, ਉਹਨਾਂ ਦੇ ਪਿੱਛੇ ਕੋਈ ਹੱਥ ਹੁੰਦੇ ਨੇ ਜਿਹੜੇ ਇਸ ਤਰ੍ਹਾਂ ਦੇ ਰੁਝਾਨ ਨੇ ਉਹ ਪੈਦਾ ਕਰ ਰਹੇ ਨੇ। ਅਸੀਂ ਜਲਦੀ ਜਲਦੀ ਨੇ, ਕਿਉਂਕਿ ਮੇਰੇ ਕੋਲ ਮਿੰਟ 4 ਨੇ, ਪੰਜਾਬ ਦੇ ਨਸ਼ੇ ਕਿਵੇਂ ਰੋਕੋਗੇ? ਪੰਜਾਬ ਦੇ ਵਿੱਚ ਪਹਿਲੀ ਗੱਲ ਤਾਂ ਜੀ, ਜਿਹੜੇ ਨਸ਼ੇ ਵੰਡਣ ਵਾਲੇ ਨੇ, ਨਸ਼ੇ ਕਰਨ ਵਾਲੇ, ਜਦੋਂ ਅਸੀਂ ਪਾਵਰ 'ਚ ਆਏ ਤਾਂ ਨਸ਼ੇ ਵੰਡਣ ਵਾਲਿਆਂ ਨੂੰ ਰੋਕਾਂਗੇ। ਸਾਨੂੰ ਪਤਾ ਨਸ਼ਾ ਕਿੱਥੋਂ ਆਉਂਦਾ, ਸਾਨੂੰ ਪਤਾ ਨਸ਼ਾ ਕਿਵੇਂ ਵੰਡਿਆ ਜਾਂਦਾ, ਅਸੀਂ ਉਹਨਾਂ ਲੋਕਾਂ ਨੂੰ ਆਈਡੈਂਟੀਫਾਈ ਕੀਤਾ ਹੋਇਆ, ਉਹਨਾਂ ਲੋਕਾਂ ਦੇ ਕੇਸ ਜਿਹੜੇ ਨੇ ਸਾਡੀ ਪਾਰਟੀ ਦੇ ਜਿਹੜੇ ਅਸਲੀ ਬੰਦੇ ਜਿਨ੍ਹਾਂ ਨੇ ਉਹ ਲੱਭੀ ਆ ਇਨਵੈਸਟੀਗੇਸ਼ਨ ਕਰਕੇ, ਉਹ ਸਾਡੇ ਪਾਸ ਨੇ। ਦਿੱਲੀ ਵਿੱਚ ਵੀ ਅਰਵਿੰਦ ਕੇਜਰੀਵਾਲ ਨੇ ਸ਼ੀਲਾ ਦੀਕਸ਼ਿਤ 'ਤੇ ਬੜੇ ਇਲਜ਼ਾਮ ਲਾਏ ਸੀ, ਸ਼ੀ ਇਜ਼ ਕਰਪਟ ਐਂਡ ਹਰ ਗਵਰਨਮੈਂਟ ਇਜ਼ ਕਰਪਟ ਐਂਡ ਆਲ ਦਾ ਥਿੰਗਸ, ਕੀ ਉਹਨੂੰ ਸ਼ੀਲਾ ਦੀਕਸ਼ਿਤ ਨੂੰ ਅੰਦਰ ਕਰ ਦਿੱਤਾ? ਸ਼ੀਲਾ ਦੀਕਸ਼ਿਤ ਨੂੰ ਅੰਦਰ ਕਰਨਾ ਕਿਹਦਾ ਕੰਮ ਸੀ? ਇਹ ਉਹਨਾਂ ਨੂੰ ਚਾਹੀਦਾ ਸੀ ਜੋ ਦਿੱਲੀ 'ਤੇ ਰਾਜ ਕਰ ਰਹੇ ਨੇ, ਪੁਲਿਸ ਨੇ ਅੰਦਰ ਕਰਨਾ, ਪਰ ਦਿੱਲੀ ਦੀ ਪੁਲਿਸ ਅਰਵਿੰਦ ਕੇਜਰੀਵਾਲ ਦੇ ਅਧੀਨ ਨਹੀਂ, ਦਿੱਲੀ ਦੀ ਪੁਲਿਸ। ਪਰ ਕੀ ਕੇਸ ਪਾਇਆ ਹੋਇਆ ਉੱਤੇ ਅਰਵਿੰਦ ਕੇਜਰੀਵਾਲ ਹੋਰਾਂ ਨੇ? ਉਹਨਾਂ ਨੇ ਬਥੇਰੇ ਉਹਨਾਂ ਦੇ ਖਿਲਾਫ ਜੋ ਕੁਛ ਲਿਆਂਦਾ ਬਾਹਰ। ਪਰ ਚਲੋ ਆਪਾਂ ਪੰਜਾਬ ਦੀ ਗੱਲ ਕਰੀਏ, ਤਾਂ ਕੀ ਤੁਸੀਂ ਕਮਿਟਡ ਆ ਕਿ ਜਿਹੜੇ ਲੋਕ ਐਜ਼ ਅ ਪ੍ਰੈਜ਼ੈਂਟ ਨਸ਼ੇ ਵੇਚ ਰਹੇ ਆ, ਤੁਹਾਡੀ ਗਵਰਨਮੈਂਟ ਉਹਨਾਂ ਨੂੰ ਅਰੈਸਟ ਕਰੇਗੀ, ਤੁਹਾਨੂੰ ਤੇ ਕੇਸ ਕਰੇਗੀ? ਲਾਜ਼ਮੀ ਕਰੇਗੀ ਜੀ, ਬਿਲਕੁਲ। ਉਹਨਾਂ ਨੂੰ ਡਰ ਹੀ ਇਸ ਗੱਲ ਦਾ ਕਿ ਜੇ ਆਪ ਆ ਗਈ ਤਾਂ ਸਾਨੂੰ ਇਹਨਾਂ ਨੇ ਬਖਸ਼ਣਾ ਨਹੀਂ, ਇਸ ਲਈ ਉਹਨਾਂ ਨੇ ਕਾਂਗਰਸ ਪਾਰਟੀ ਅਤੇ ਬੀਜੇਪੀ ਪਾਰਟੀ ਅਤੇ ਅਕਾਲੀ ਪਾਰਟੀ, ਇਹਨਾਂ ਨੇ ਇੱਕ ਐਸਾ ਅਲਾਇੰਸ ਬਣਾ ਲਿਆ ਕਿ ਆਪ ਨੂੰ ਅੱਗੇ ਨਹੀਂ ਆਉਣ ਦੇਣਾ, ਇਹਨੂੰ ਜਿਵੇਂ ਮਰਜ਼ੀ ਬਦਨਾਮ ਕਰ ਦਿਓ, ਅਤੇ ਦੂਜਾ ਭਾਵੇਂ ਕੋਈ ਵੀ ਆ ਜਾਵੇ, ਉਹ ਜੇ ਆਉਣਗੇ ਤਾਂ ਅਸੀਂ ਬਚਾਂਗੇ, ਨਹੀਂ ਉਹ ਬਚ ਨਹੀਂ ਸਕਣਗੇ। ਇਹ ਸਾਡਾ ਵੀ ਦ੍ਰਿੜ ਲੱਗਦਾ ਹੈ ਕਿ ਅਸੀਂ ਉਹਨਾਂ ਨੂੰ ਛੱਡਾਂਗੇ ਨਹੀਂ। ਜੇ ਜਿਹੜੇ ਕੰਮ ਰਹਿ ਗਏ ਤੁਹਾਡੇ ਕੋਲੋਂ, ਜਿਹੜੇ ਤੁਸੀਂ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਆਪ ਫੇਲੀਅਰ ਹੋਈ, ਜਿਨ੍ਹਾਂ ਕੰਮਾਂ 'ਚ, ਕੀ ਤੁਹਾਡਾ ਆਪਸੀ ਕੋਆਰਡੀਨੇਟਰ ਸੀ ਜਾਂ ਤੁਹਾਡੀ ਜਿਹੜੀ ਆਪ ਪਾਰਟੀ ਦੀ ਸੈਂਟਰਲ ਬੋਡੀ ਹੈ, ਚਾਰ ਹੀ MP ਹੋਣ ਅਤੇ ਚਾਰਾਂ ਦੇ ਵਿੱਚੋਂ ਇੱਕ MP ਦਾ ਪਾਰਟੀ ਵਿੱਚੋਂ ਕੱਢੇ ਜਾਣਾ? ਦੇਖੋ ਜੀ, ਇਸ ਪਾਰਟੀ ਦੀ ਉਮਰ ਬਹੁਤ ਥੋੜ੍ਹੀ ਹੈ, ਜਿਹੜੀਆਂ 20-20 ਸਾਲ ਦੀਆਂ ਪਾਰਟੀਆਂ ਕੰਮ ਕਰ ਰਹੀਆਂ, ਉਹਨਾਂ ਵਿੱਚ ਬੜੇ ਸਥਾਪਿਤ ਲੀਡਰ ਨੇ ਜਿਹੜੇ ਉਹ ਉਹਨਾਂ ਨੇ ਕੱਢੇ ਨੇ ਜੀ, ਅਤੇ ਇਸ ਪਾਰਟੀ ਦੇ ਵਿੱਚ ਵਿਚਾਰਧਾਰਕ ਜਾਂ ਕੋਈ ਰਣਨੀਤੀ ਦੇ ਡਿਫਰੈਂਸ ਕਿਸੇ ਨਾ ਕਿਸੇ 'ਚ ਆ ਸਕਦੇ ਨੇ। ਆਉਣ ਵਾਲਾ ਪੰਜਾਬ ਦਾ ਮੁੱਖ ਮੰਤਰੀ ਆਪ ਪਾਰਟੀ ਵੱਲੋਂ ਕੌਣ ਹੋਏਗਾ? ਦੇਖੋ ਜੀ, ਜੋ ਸੰਵਿਧਾਨਕ ਪ੍ਰਾਵਧਾਨ ਨੇ, ਕੰਸਟੀਟਿਊਸ਼ਨਲ ਪ੍ਰੋਵੀਜ਼ਨ ਹੈ ਕਿ ਪਹਿਲਾਂ ਵਿਧਾਇਕ ਚੁਣੇ ਜਾਂਦੇ ਨੇ ਜਾਂ ਪਹਿਲਾਂ MP ਚੁਣੇ ਜਾਂਦੇ ਨੇ, ਮੁੱਖ ਮੰਤਰੀ
ਜਾਂ ਪ੍ਰਧਾਨ ਮੰਤਰੀ ਉਹ ਚੁਣਦੇ ਨੇ। ਗੱਲ ਲੁਕਾ ਕੇ ਠੀਕ ਹੈ ਜੀ, ਠੀਕ ਹੈ ਜੀ, ਇਹ ਬਹੁਤ ਵਧੀਆ ਜੀ। ਪ੍ਰੋਫੈਸਰ ਸਾਧੂ ਸਿੰਘ ਹੋਰਾਂ ਨਾਲ ਗੱਲਬਾਤ ਕਰਕੇ ਵਧੀਆ ਲੱਗਾ, ਖੁੱਲ੍ਹ ਕੇ ਉਹਨਾਂ ਨੇ ਗੱਲਬਾਤ ਕੀਤੀ। ਮੈਂ ਆਸ ਕਰਦਾ ਤੁਸੀਂ ਵੀ ਇਹ ਪ੍ਰੋਗਰਾਮ ਪਸੰਦ ਕੀਤਾ, ਆਪਣੀ ਫੀਡਬੈਕ ਜ਼ਰੂਰ ਦੇਣਾ ਜੀ। ਕੋਸ਼ਿਸ਼ ਕਰਾਂਗੇ ਆਉਂਦੇ ਸਮੇਂ ਵਿੱਚ ਜਿਹੜੇ ਵੀ ਰਾਜਨੀਤਿਕ ਲੋਕ ਆਉਂਦੇ ਨੇ, ਕਿਉਂਕਿ ਇਹਨਾਂ ਦਾ ਇੱਕ ਆਫਿਸ ਖੋਲ੍ਹਿਆ ਜੀ 5 ਜੂਨ ਨੂੰ ਈਲਿੰਗ ਦੇ ਵਿੱਚ, ਤਾਂ ਉਹ ਥੋੜ੍ਹੀ ਜਿਹੀ ਗੱਲਬਾਤ ਦੱਸਣਗੇ ਤੁਹਾਨੂੰ ਉਹਦੇ ਬਾਰੇ। ਹਾਂਜੀ, ਮੈਂ ਇਹ ਦੱਸ ਰਿਹਾ ਸੀ ਕਿ ਅਸੀਂ ਪਾਰਟੀ ਦੇ ਪ੍ਰਸਾਰ ਵਾਸਤੇ ਜੋ ਕੁਛ ਕਰ ਸਕਦੇ ਹਾਂ ਕਰੀ ਜਾ ਰਹੇ ਹਾਂ। ਅਸੀਂ ਇੱਧਰ ਇੰਗਲੈਂਡ ਦੇ ਵਿੱਚ ਵੀ ਈਲਿੰਗ ਦੇ ਵਿੱਚ ਇੱਕ ਦਫ਼ਤਰ ਪਾਰਟੀ ਦਾ ਖੋਲ੍ਹ ਰਹੇ ਹਾਂ, ਉਹਦੇ ਵਿੱਚ ਪਾਰਟੀ ਵੱਲੋਂ ਪ੍ਰੀਤੀ ਸ਼ਰਮਾ ਮੈਨਨ ਨੂੰ ਜੀ ਇਹ ਦਫ਼ਤਰ ਇਹਨਾਂ ਦਾ ਖੋਲ੍ਹਿਆ ਜਾ ਰਿਹਾ ਜੀ। ਦੇਖੋ ਇੱਥੇ ਕਿਵੇਂ ਪ੍ਰਾਪਤੀ ਹੁੰਦੀ ਹੈ। ਆਉਣ ਵਾਲੇ ਦਿਨਾਂ 'ਚ ਕੁਝ ਹੋਰ ਲੀਡਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ, ਜੇ ਫੀਡਬੈਕ ਦਿਓਗੇ ਤਾਂ ਹੋਰ ਵਧੀਆ ਵਧੀਆ ਲੀਡਰ ਲਿਆ ਕੇ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।